क्योंकि कई घटनावां रह गईयां जिहड़ियां सानू जापण नूं लगदियां कि कुछ जिहियां जां छोटियां उहनां दे पिछे जो सच काम करदा है वह बहुत वड्डा। सो मैं इत्थे जिन्ना कु मैनूं समां मिलिया उस लहर को दो पक्खां बारे गल करां। एक तां संखेप दे विच लहर बारे जानकारी कि की वापरिया, क्योंकि मैं जिन्ना कु तुर फिर के देखिया मैनूं इह प्रभाव मिलिया कि ज्यादातर लोगों नूं लहर बारे बहुत घट पता है। सुनिया सुनाइया कुछ थोड़िया जिहियां गल्लां दा पता है, लहर की असली तस्वीर मन विच नहीं बनती। दूजी गल, उस लहर का जो इतिहास लिखा गया हुण तक वो इतिहास के विचों उस लहर को किवें पेश किया गया, सच्चाई को किवें बिगाड़ के पेश किया गया, इतिहास लिखण वाले लोग कौन सी, उन्होंने सोच ते भावना की सी, उन्होंने फिर उस इतिहास नाल की किया, मेरा ख्याल है कि इस पक्ष नूं जाने बगैर असीं उस लहर नूं ठीक तरह नहीं समझ सकांगे। सो इन्हां दो गल्लां बारे मैं तुहाडे नाल अपने कुछ विचार साझे करूंगा। जे लहर बारे बोलण लगीए तां वी उह कहानी इन्नी लंबी ते अमोक है, एक घंटे के बुद्धों के बारे गल करनी बड़ी मुश्किल है। तो जे उस इतिहास नूं जिस तरह तोड़ मरोड़ के पेश किया गया, जिस बेईमानी की पत्थर से मैं तुहानूं कुछ ठोस उदाहरण दूं, हालांकि मेरा अपना अनुभव सी कि ये लोग अपनी गल नूं सच साबित करने वास्ते किस हद तक झूठ बोल सकते हैं, पर जदों उस लहर बारे मैं हवाले पढ़े कि सच्चाई विच घटना किवें वापरी ते इतिहास विच किवें पेश कीती गई, तां खुद मैनूं इन्नी हैरानी होई कि इन्ना नंगा चिट्टा झूठ भी बोलिया जा सकता है, ते अद्धी सदी तक वो झूठ प्रवान किया जा सकता है। ते जदों उस झूठ नूं नंगा किया जा रहा है तां किस तरह तिलमिलाहट हो रही है, किन्नी तकलीफ हो रही है, कि वो सारी गल के उत्ते पड़दा पिया है। सो मैं बहुता भूमिका ना बनता हुआ सीधे मसले वाल आइए। सब तो पहली जी गल जो असं किसी बीत चुकी लहर बारे गल करते हैं या किसी भी बीत चुके इतिहास की गल करते हैं, तो एक तो वो जो दृष्टमान तत्व है वो साढ़े सामने होंगे कि की वापरिया, वो दस्तावेजों में भी पिया हों, उस मौके के अखबारों च पिया हों, सरकार फाइलों च पिया हों, कि जो दृष्टमान तत्व नो की वापरिया। पर इतिहास सिर्फ इन्ना नहीं हों, दृष्टमान इतिहास के पिछे एक सूखम इतिहास भी खड़ा हों। इतिहासक कायनात हेठ लहू मास के हत्थां ने हजारों तत् सिरजे होंगे, पर उन्हां हत्थां पिछे होर करोड़ां हत्थां दीआं हरकतां होंदीआं। सो जिन्ना चिर सानूं इस गल की समझ नहीं पऊ असीं उस तत् की जिहड़ी असली रूह है उहनूं नहीं जाण सकदे। 31 अक्टूबर 1983 भाई बेअंत सिंह ते भाई सतवंत सिंह ने जो कारनामा किया, जे असीं उस घटना नूं नरोल भाई सतवंत सिंह ते भाई बेअंत सिंह तक सीमित करके देखांगे तो सानूं घटना की पूरी समझ नहीं पै सकती, क्योंकि उस घटना के पिछे भाई सुखा सिंह ते महताब सिंह की प्रेरणा काम करती सी। उस प्रेरणा तो बिना यह कारनामा अंजाम नहीं हो सकता। जिहड़ा मुकदमा चलिया भाई सतवंत सिंह ते भाई केर सिंह ते, उस मुकदमे दे विच दर्ज किया गया कि सितंबर के महीने बलबीर सिंह जिहड़ा इंस्पैक्टर सी पुलिस का
उन्हें भाई बेंत सिंह नूं कहा कि इंदिरा गांधी की कोठी के नेड़े एक दरख्त के उत्ते एक बाज आके बैठा ते वो बाज सानू की संदेश दे रहे हैं। हुण इह तत्थ इह सूखम इतिहास का हिस्सा है, इहनूं तर्कवादी नजरिए नाल नहीं समझिया जा सकता, पर उस बाज का प्रगट होना ते उस बाज के संदेश नूं मना दे विच वसा लेना भाई बेंत सिंह कोलों, ते जे असीं इस चीज़ नूं नहीं समझांगे तां जो उन्होंने कारनामा कीता सानूं उहदे सारे अर्थ समझ नहीं आ सकते। जून 1983 दे विच जो जंग हुई दरबार साहब दी रक्षा लई, जिन्ने भी अफसर सी ते फौज दे जरनैल सी उन्होंने बाद दे विच इह गल मन्नी कि साडे सारे अंदाजे गलत निकले। अंदाजे की गल निकले, उन्होंने ये देख लिया कि अंदर बंदे किन्ने, उन्हां कोल हथियार किन्ने, किहो जिहे उन्होंने मोर्चे ने, किन्ने मोर्चे ने, तो फौज का किन्ना त्रिपड़ा मुकाबला कर सकेंगे। उन्होंने दृष्टवान तत्थ दिसदे सी कि बंदे किन्ने, हथियार किन्ने आ, पर वह जंग सिर्फ उन्होंने सीरां ने नहीं लड़ी। उस जंग के पिछे बाबा दीप सिंह तो लैके पता नहीं किन्ने हजारा सूरमें जरा बल वो काम करता, यह सूखम इतिहास है जो पिछे काम करता। सो जरैलों को कुताही यही हुई, तो यह हर जागर ने कुताही करनी होंगी है कि लोगों की परंपरा जी पिछे काम कर रही है उनकी स्पिरिट है वह तो कभी भी सही नाप नहीं लग जाता। सो इस करके गांधी बाबा बारे जो असं गल करांगे तो सिर्फ असं यह नहीं देखना कि उन्होंने की किया, जो किया पिछे कम करती उदृष्ट प्रेरणा जी है जिन्ना चर सू समझ नहीं आऊ, तो जो उन्होंने किया असं सही रूप के नहीं समझ सकेंगे, क्योंकि मैं जो यह पढ़ना शुरू किया पढ़ी गया अनेक बार मैं लग्या कि जिमें कि मनुख इस तरह के भी हो सकते, जिस वास्ते सानू गादरी बाबा के कारनामे के पिछे काम करते जी प्रेरणा वह समझना बहुत जरूरी है। आम तौर पर जो इतिहास लिखा गया वो इस तरह लिखा गया जिमें बाकी लहरों का लिखा जाता है कि कुछ बंदे इकट्ठे हुए सोच विचार की प्रोग्राम घट लिया वो प्रोग्राम पर आने शुरू कर दी। ये गदर लहर इतों तक सीमित करके नहीं देखा जा सकता। प्रोग्राम घड़िया गया मई 1913, तो यह कहानी मई 1913 शुरू नहीं सी हुई, उस तो पहला जो कुछ वापर चुकया सी, जो आधार सिद्धिया जा चुकया सी सारे इतिहास के नज़रअंदाज किया गया, लुकोया गया, तो जो बहुत ही अंशक रूप के टुटवे रूप के पेश किया गया, तो जो बिल्कुल ही बिगाड़ के पेश किया गया। सो सब तो पहला मैं बहुत ही संखेप के गल करनी चाहूँ कि गदर पार्टी कि हालतों में होंद में आई सी, उस तो पहला की कुछ वापर चुकया से। सानू सारे पता है कि 20वीं सदी के पहले सालों में ही सिख सब तो पहला कनेडा गए, कनेडा गए उत्थे जाके जिस किस्म दियां उन्होंने दुश्वारियों का सामना करना पड़ा, सारे भारत के लोगों को करना पड़ा, जिन्हों से कहने कि एक बगानी कौम बगानी रेस से बगाने देश जाके जिस किस्म के मुश्किलों का सामना करना पैंदा, वो कुछ मुश्किल आम जिन्हें सबू सामना करना पैंदा, पर जो सिखा सामना करना पाया उसकी अपनी विशेषता वो जो तुम इतिहास, क्योंकि कित भी वो इतिहास लिया नहीं गया, पर चंगे भागों गदरी बाबा ने काफ़ी कुछ आप लिखा, वो लिखता साढ़े को अभी भी सामने पे
ਰਾਜਵਿੰਦਰ ਸਿੰਘ ਰਾਜੀ ਨੇ ਪਿੱਛੇ ਜਿਹੇ ਇੱਕ ਸਾਲ ਹੋ ਗਿਆ ਤਿੰਨ ਜਿਲਦਾਂ ਦੇ ਵਿੱਚ ਗਦਰੀ ਬਾਬੇ ਨੂੰ ਲਿਖਤਾਂ ਛਾਪੀਆਂ ਅਲੱਗ ਅਲੱਗ ਥਾਵਾਂ ਤੋਂ ਲੱਭ ਕੇ ਉਹਨਾਂ ਲਿਖਤਾਂ ਤੋਂ ਪਤਾ ਲੱਗਦਾ ਕਿ ਗਦਰ ਪਾਰਟੀ ਦੇ ਬਣਨ ਤੋਂ ਪਹਿਲਾਂ ਕਿਹੋ ਜਿਹਾ ਆਉਣ ਵਾਪਰਿਆ ਅਤੇ ਕੀ ਕੁਛ ਹੋਇਆ। ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਭਾਵੇਂ ਕੋਈ ਹਿੰਦੂ ਸੀ, ਭਾਵੇਂ ਮੁਸਲਮਾਨ ਸੀ, ਭਾਵੇਂ ਸਿੱਖ ਸੀ, ਸਾਰੇ ਨੂੰ ਆ ਕੇ ਵਿਤਕਰੇ ਦਾ ਸਾਹਮਣਾ ਕਰਨਾ ਪਿਆ, ਪਰ ਸਿੱਖਾਂ ਨੂੰ ਇਕੱਲੇ ਵਿਤਕਰੇ ਦਾ ਨਹੀਂ, ਸਿੱਖਾਂ ਨੂੰ ਆਪਣੇ ਧਰਮ ਦੀ ਹੋਂਦ ਬਚਾਉਣ ਦਾ ਸਭ ਤੋਂ ਪਹਿਲਾ ਸਵਾਲ ਉਹਨਾਂ ਸਾਹਮਣੇ ਖੜਾ ਹੋ ਗਿਆ। ਜਿਹੜਾ ਕਰਤਾਰਾਂ ਦਾ ਮਾਮਲਾ ਸੀ, ਹਿੰਦੂ ਨੂੰ ਕੋਈ ਪ੍ਰੋਬਲਮ ਨਹੀਂ ਸੀ, ਮੁਸਲਮਾਨ ਨੂੰ ਵੀ ਕੋਈ ਪ੍ਰੋਬਲਮ ਨਹੀਂ ਸੀ, ਸਿੱਖਾਂ ਵਾਸਤੇ ਜਿਹੜੀ ਸਭ ਤੋਂ ਪਹਿਲੀ ਪ੍ਰੋਬਲਮ ਆਈ ਉਹ ਇਹ ਸੀ ਕਿ ਉਹਨਾਂ ਨੂੰ ਆਪਣੇ ਕਰਤਾਰ ਛੱਡਣ ਵਾਸਤੇ ਦਬਾਅ ਪਿਆ। ਫੈਕਟਰੀਆਂ ਦੇ ਵਿੱਚ ਇਹ ਸ਼ਰਤ ਲਾਈ ਗਈ ਕਿ ਦਸਤਾਰ ਨਾਲ ਨੌਕਰੀ ਨਹੀਂ ਮਿਲੂਗੀ, ਟੋਪੀ ਪਹਿਨ ਕੇ ਆਓ ਜਿਵੇਂ ਬਾਕੀ ਸਾਰੇ ਵਰਕਰ ਪਹਿਨਦੇ ਸੀ। ਅਦਾਲਤ ਵਿੱਚ ਜਾਂਦੀ ਸੀ ਤਾਂ ਅੰਗਰੇਜ਼ਾਂ ਦਾ ਇਹ ਦਸਤੂਰ ਹੈ ਕਿ ਅਦਾਲਤ ਵਿੱਚ ਟੋਪੀ ਲਾ ਕੇ ਬੈਠਣ, ਤੋ ਸਿੱਖ ਦਸਤਾਰ ਸਮੇਤ ਅਦਾਲਤ ਵਿੱਚ ਨਹੀਂ ਸੀ ਜਾ ਸਕਦਾ। ਗੱਡੀਆਂ ਦੇ ਵਿੱਚ ਉਸ ਮੌਕੇ ਦੇ ਉੱਤੇ ਦੋ ਕਿਸਮ ਦੇ ਡੱਬੇ ਹੁੰਦੇ ਸੀ, ਇੱਕ ਸਮੋਕਿੰਗ ਇੱਕ ਨੌਨ ਸਮੋਕਿੰਗ, ਤੇ ਸਿੱਖ ਜਦੋਂ ਨੌਨ ਸਮੋਕਿੰਗ ਗੱਡੇ ਡੱਬੇ ਦੇ ਵਿੱਚ ਬਹਿੰਦੇ ਸੀ ਤਾਂ ਉਹਨਾਂ ਨੂੰ ਉੱਥੇ ਬੈਠਣ ਨਹੀਂ ਸੀ ਦਿੰਦਾ ਦਿੱਤਾ ਜਾਂਦਾ, ਜ਼ਬਰਦਸਤੀ ਉਤਾਰ ਦਿੱਤਾ ਜਾਂਦਾ। ਭਾਈ ਰਤਨ ਸਿੰਘ ਰਾਏਪੁਰ ਡੱਬਾ, ਉਹਨਾਂ ਨੂੰ ਇੱਕ ਵਾਰ ਡੱਬੇ ਵਿੱਚੋਂ ਕੱਢ ਕੇ ਬਾਹਰ ਸੁੱਟ ਦਿੱਤਾ ਗਿਆ ਸੀ ਸਿਰਫ ਇਸ ਕਰਕੇ ਕਿ ਤੂੰ ਨੌਨ ਸਮੋਕਿੰਗ ਡੱਬੇ ਦੇ ਵਿੱਚ ਕਿਉਂ ਬੈਠਿਆ। ਗਾਂਧੀ ਨੂੰ ਅਫਰੀਕਾ ਦੇ ਵਿੱਚ ਕਿਸੇ ਡੱਬੇ ਤੋਂ ਕੱਢ ਕੇ ਸੁੱਟਿਆ ਗਿਆ ਸੀ ਤਾਂ ਬੱਚੇ ਨੂੰ ਹਿੰਦੁਸਤਾਨ ਦੇ ਨੂੰ ਪਤਾ ਹੈ। ਉਸ ਤੱਥ ਨੂੰ ਕਿੰਨਾ ਪਛਾੜਿਆ ਗਿਆ, ਕਿੰਨਾ ਉਭਾਰਿਆ ਗਿਆ, ਪਰ ਭਾਈ ਰਤਨ ਸਿੰਘ ਰਾਏਪੁਰ ਡੱਬਾ ਨੂੰ ਉਸੇ ਤਰ੍ਹਾਂ ਹੀ ਉਦੋਂ ਵੀ ਭੈੜੇ ਢੰਗ ਨਾਲ ਕੱਢ ਕੇ ਬਾਹਰ ਸੁੱਟਿਆ ਗੱਡੀ ਚੋਂ ਤੇ ਕਿਸੇ ਨੂੰ ਕੋਈ ਪਤਾ ਨਹੀਂ, ਕਿਉਂਕਿ ਉਹ ਸਿੱਖ ਸੀ। ਸਿੱਖਾਂ ਦੀ ਗੱਲ ਬਹੁਤ ਸੰਕੋਚ ਦੇ ਸ਼ਬਦਾਂ 'ਚ ਕੀਤੀ ਜਾਂਦੀ ਹੈ। ਸੋ ਇਹ ਜਿਹੜੀ ਸਮੱਸਿਆ ਸੀ ਸਿੱਖਾਂ ਦੇ ਸਾਹਮਣੇ ਪਹਿਲੀ, ਉਹ ਪਹਿਲੀ ਕੰਮ ਦੀਆਂ ਹਾਲਤਾਂ ਦੀ ਨਹੀਂ ਸੀ, ਆਪਣੇ ਧਰਮ ਅਤੇ ਸੱਭਿਆਚਾਰ ਨੂੰ ਬਚਾਉਣ ਦੀ ਨਹੀਂ ਸੀ। ਭਾਈ ਸੰਤ ਬਾਬਾ ਆਦਰ ਸਿੰਘ ਜੀ ਮਸਤੂਆਣਾ ਨੇ ਤੋਂ ਬਾਬੇ ਕੀ ਨੇ, ਸਾਡੇ ਪਿਛਲੇ ਪਾਸੇ ਬਾਬਿਆਂ ਦੀ ਤਸਵੀਰ ਲੱਗੀ ਹੋਈ ਹੈ। ਇਹ ਤਸਵੀਰ 1936 ਦੀ ਤਸਵੀਰ ਆ, ਅੰਮ੍ਰਿਤਸਰ ਦੇ ਵਿੱਚ ਦੇਸ਼ ਭਗਤ ਪਰਿਵਾਰ ਸਹਾਇਕ ਕਮੇਟੀ ਦਫ਼ਤਰ 'ਚ ਖਿੱਚੀ ਗਈ, ਫੋਟੋਗ੍ਰਾਫਰ ਗੁਰਦਿਆਲ ਸਿੰਘ ਦੀ ਖਿੱਚੀ ਹੋਈ ਤਸਵੀਰ ਹੈ। ਉਹ ਉਸ ਸਮੇਂ ਦੀ ਤਸਵੀਰ ਆ ਜਦੋਂ ਸਾਰੇ ਬਾਬੇ ਲਗਭਗ ਜੇਲ੍ਹਾਂ 'ਚੋਂ ਰਿਹਾਅ ਹੋ ਕੇ ਆਏ ਨੇ, ਅਤੇ ਇਹਦੇ ਵਿੱਚ ਸਾਰੇ ਸਮੁੱਚੀ ਲੀਡਰਸ਼ਿਪ ਗਦਰ ਪਾਰਟੀ ਦੀ ਬੈਠੀ ਆ, ਕਨੇਡਾ ਵਾਲੀ ਵੀ, ਅਮਰੀਕਾ ਵਾਲੀ ਵੀ। ਸੰਤ ਬਾਬਾ ਵਿਸਾਖਾ ਸਿੰਘ ਦਦੇਹਰ ਬੈਠੇ ਨੇ, ਉਹਨਾਂ ਦੇ ਨਾਲ ਹੀ ਸ੍ਰੀ ਸਾਹਿਬ ਦੇ ਟੇਕ ਰੱਖੀ ਬਾਬਾ ਨਿਧਾਨ ਸਿੰਘ ਜੁੱਗਾ ਬੈਠੇ ਨੇ, ਬਾਬਾ ਸੋਹਣ ਸਿੰਘ ਪਕਣਾ ਬੈਠੇ ਨੇ, ਬਾਬਾ ਕਰਮ ਸਿੰਘ ਚੀਮਾ ਬੈਠੇ ਨੇ, ਪਿੱਛੇ ਭਾਈ ਭਗਵਾਨ ਸਿੰਘ ਦੁਸਾਂਝ ਖੜ੍ਹੇ ਨੇ, ਬਾਬਾ ਈਸ਼ਰ ਸਿੰਘ ਮਰਹਾਣਾ ਖੜ੍ਹੇ ਨੇ, ਸ੍ਰੀ ਸਾਹਿਬ ਪਾਇਆ ਥੱਲੇ ਨਜ਼ਰ ਆਉਂਦਾ, ਸੱਜਣ ਸਿੰਘ ਬਿਰਲਾ ਜੀ ਬੈਠੇ ਨੇ, ਇੰਦਰ ਸਿੰਘ ਪੱਧਰੀ ਬੈਠੇ ਨੇ, ਹਜ਼ਾਰਾ ਸਿੰਘ ਦਦੇਹਰ ਬੈਠੇ ਨੇ, ਹਰੀ ਸਿੰਘ ਗ੍ਰਾਂਥੀ ਚੋਟੀਆਂ ਬੈਠੇ ਨੇ। ਸਮੁੱਚੇ ਲੀਡਰਸ਼ਿਪ ਦਾ ਸਾਡੇ ਸਾਹਮਣੇ ਨਕਸ਼ਾ ਹੁਣ ਇੱਥੋਂ ਆ। ਕੌਣ ਸੀ ਗਦਰੀ ਬਾਬੇ? ਸਾਨੂੰ ਕੋਈ ਹੋਰ ਦੱਸਣ ਦੀ ਲੋੜ ਨਹੀਂ। ਉਹਨਾਂ ਸਰੂਪ, ਉਹਨਾਂ ਹੱਥਾਂ ਸ੍ਰੀ ਸਾਹਿਬ ਪੜੇ ਹੋਏ, ਉਹਨਾਂ ਦੇ ਗਾਤਰੇ ਵਾਲੀਆਂ ਕਿਰਪਾਨਾਂ ਪਾਈਆਂ, ਸਾਰੀਆਂ ਤੁਹਾਨੂੰ ਦੱਸਦੇ ਗਦਰੀ ਬਾਬੇ ਕੌਣ ਹੈ। 1936 ਦੀ ਤਸਵੀਰ ਆ, ਮੁੱਢਲੇ ਦੌਰ ਦੀ ਨਹੀਂ, ਜਦੋਂ ਕਿਹਾ ਜਾ ਸਕਦਾ ਵੀ ਬਾਬੇ 1920 ਤੋਂ ਬਾਅਦ ਰੂਸ ਦੀ ਵਿਚਾਰਧਾਰਾ ਅਧੀਨ ਕਮਿਸਟ ਬਣ ਗਏ ਸੀ, ਉਹਨੇ ਕਮਿਸਟ ਲਾਲ ਝੰਡਾ ਚੱਕ ਲਿਆ ਸੀਗਾ, ਤੇ ਹੁਣ ਵੀ ਜਦੋਂ ਉਹਨਾਂ ਦੇ ਮੇਲੇ ਮਨਾਇਆ ਤਾਂ ਲਾਲ ਝੰਡਾ ਦੀ ਖੜ ਹੁੰਦਾ ਉੱਥੇ ਬਾਬਿਆਂ ਦੇ। ਪਰ ਤੱਥ ਬੜੇ ਬੇਰਹਿਮ ਮੇਰੇ ਸਾਹਮਣੇ ਪੇਸ਼ ਆਏ। ਉਸ ਸਮੇਂ 1911 ਦੇ ਵਿੱਚ ਮਰਦਮਸ਼ੁਮਾਰੀ ਸਾਡੀ ਪੰਜਾਬ ਦੀ ਹੁੰਦੀ ਆ, ਅਤੇ ਪੰਜਾਬ ਦੀ ਜਿਹੜੀ ਆਬਾਦੀ ਆ, ਬਹੁਤ ਵੱਡਾ ਪੰਜਾਬ ਸੀ ਦਿੱਲੀ ਤੱਕ, ਉਦੋਂ ਇੱਥੇ 52% ਮੁਸਲਮਾਨ ਨੇ, 36% ਹਿੰਦੂ ਨੇ, ਅਤੇ ਸਿੱਖਾਂ ਦੀ ਆਬਾਦੀ ਸਾਰੀ 12% ਆ। 1911 ਦੀ ਮਰਦਮਸ਼ੁਮਾਰੀ ਦੀ ਰਿਪੋਰਟ ਆਈ। ਪਰ ਜਦੋਂ ਗਦਰ ਮੂਵਮੈਂਟ ਦੀ ਅਸੀਂ ਗੱਲ ਕਰਦੇ ਹਾਂ 14-15 ਦੀ, ਉਸ ਮੂਵਮੈਂਟ ਦੇ ਵਿੱਚ ਐਡੀ ਆਬਾਦੀ ਦੇ ਬਾਵਜੂਦ, ਫਰਕਾਂ ਦੇ ਬਾਵਜੂਦ, ਤਾਂ 95% ਸਿੱਖਾਂ ਦੀ ਸ਼ਮੂਲੀਅਤ ਆ।
88 ਫੀਸਦੀ ਜਿਹੜੇ ਵਰਗ ਆ ਸਾਡਾ ਉਹਨਾਂ ਦੇ ਸਮੂਹ ਦੇ ਸਰ 5% ਆ। ਦੁੱਖ ਹੋਇਆ ਇਸ ਗੱਲ ਦਾ ਕਿ ਖੱਬੇ ਪੱਖੀ ਕਲਚਰ ਆ, ਇਹਦਾ ਇੱਕ ਵਿਧੀ ਵਿਧਾਨ ਆ ਵੀ ਜੇ ਕੋਈ ਬੰਦਾ ਜਾਤਾਂ ਦੀ ਜਾਂ ਧਰਮ ਦੀ ਗੱਲ ਕਰਦਾ ਉਹ ਦੱਬ ਕੇ ਖੁੰਬ ਠੱਪੀ ਜਾਂਦੀ ਆ। ਜੇ ਬੰਦਾ ਸਮਾਜ ਨੂੰ ਪਾੜ ਰਿਹਾ ਤਾਂ ਬੰਦਾ ਫਿਰਕੂ ਹੋ ਗਿਆ। ਇਦੋਂ ਕਹਾਂ ਜੇ ਕੋਈ ਖੋਜੀ ਹਿੰਦੂ ਸਿੱਖ ਦੀਆਂ ਟਰਮਾਂ 'ਚ ਗੱਲ ਕਰੇ ਉਹ ਤਾਂ ਉਦੋਂ ਵੀ ਖੁੰਬ ਠੱਪੀ ਜਾਂਦੇ ਵੀ ਨਹੀਂ ਹਿੰਦੂ ਸਿੱਖ ਦੀਆਂ ਟਰਮਾਂ 'ਚ ਗੱਲ ਕਰਨੀ ਦਾ ਗੁਨਾਹ ਗਾ। ਪਰ ਜਿਹੜਾ ਇਹ ਕਿਸੇ ਪੋਲੀਟੀਕਲ ਬੰਦੇ ਦਾ ਹੋ ਸਕਦਾ ਦੋਨੇ ਪਰਦਾ ਪਾਉਣਾ ਸੱਚਾਈ 'ਤੇ, ਪੋਲੀਟੀਕਲ ਪਾਰਟੀ ਦਾ ਪ੍ਰੋਬਲਮ ਤਾਂ ਹੋ ਸਕਦਾ, ਪਰ ਜਿਹੜਾ ਕਿ ਖੋਜੀ ਆ ਜਿਹਨੇ ਖੋਜ ਕਰਨੀ ਆ ਜਿਹਨੇ ਸੱਚਾਈ ਸਾਹਮਣੇ ਲਿਆਉਣੀ ਆ ਉਹਦੇ ਲਈ ਇਹ ਬੰਧਸ ਤੋਂ ਮੁਕਤ ਹੋਣਾ ਪਊਗਾ। ਇਹ ਜਿਹੜਾ ਇੰਟਲੈਕਚੁਅਲ ਟੈਰਰ ਆ, ਪੋਲੀਟੀਕਲ ਟੈਰਰ ਆ, ਇਹ ਟੈਰਰ ਤੋਂ ਮੁਕਤ ਹੋਣਾ ਪਊਗਾ। ਉਹਨੂੰ ਸੱਚਾਈ ਦੇ ਸਾਹਮਣੇ ਕਰਨਾ ਪਊਗਾ, ਰੂਬਰੂ ਕਰਨਾ ਪਊ। ਮੈਂ ਕਰੈਕਟਰ ਕੀ ਸੀ ਕੈਨੇਡਾ ਅਮਰੀਕਾ ਦੀ ਧਰਤੀ ਦੇ ਉੱਤੇ, ਜਿਵੇਂ ਹੁਣੇ ਪੇਪਰ ਪੜਿਆ ਗਿਆ ਮਲਵਿੰਦਰਜੀਤ ਸਿੰਘ ਬੜੈਚ ਦਾ, ਸਾਰੇ ਜਿਹੜੇ ਹੈਗੀ ਆ ਉਹਨਾਂ ਦੀ ਜਿਹੜੀ ਗਦਰ ਮੂਵਮੈਂਟ ਦੀ ਗੱਲ ਚੱਲਦੀ ਹੈ ਨੈਲਸਨ ਹੁੰਦਾ, ਉਹ ਜੋ ਸਾਡੇ ਕੋਲ ਖੱਬੇ ਪੱਖੀ ਇੱਕ ਸੋਸ਼ਲ ਇਕਨੋਮਿਕ ਫਾਰਮੂਲਿਆ ਦੋ ਉਹਦੇ ਨਜ਼ਰੀਏ ਰਾਹੀਂ ਹੁੰਦਾ, ਮੋਟਾ ਜਿਹਾ ਫਾਰਮੂਲਾ ਜਿਹੜੀਆਂ ਸਮਾਜੀ ਅਤੇ ਆਰਥਿਕ ਹਾਲਤਾਂ ਨੇ ਬੰਦੇ ਨੂੰ ਉਹ ਮਜਬੂਰ ਕਰ ਦਿੰਦੀਆਂ, ਉਹ ਆਰਥਿਕ ਅਤੇ ਸਮਾਜੀ ਹਾਲਤਾਂ ਦੇ ਵਿੱਚੋਂ ਇੱਕ ਚੇਤਨਾ ਪੈਦਾ ਹੋ ਜਾਂਦੀ ਆ। ਉਹ ਚੇਤਨਾ ਦੇ ਪੈਦਾ ਹੋਣ ਦਾ ਫਿਰ ਬੰਦਾ ਲੜਾਈ ਦੇ ਪੰਜਰੇ ਤੇ ਜਾਂਦਾ ਤੇ ਜੰਗ ਚੱਲ ਪੈਂਦੀ ਆ। ਸੌਖੇ ਜਿਹੇ ਫਾਰਮੂਲੇ 'ਚ ਗਦਰ ਮੂਵਮੈਂਟ ਪੈਦਾ ਕਾ ਹੋਗੀ। ਲਓ ਜੀ ਬੰਦੇ ਗਏ ਨੇ ਕੈਨੇਡਾ ਅਮਰੀਕਾ, ਉੱਥੇ ਜਾ ਕੇ ਸੋਸ਼ਲ ਡਿਸਕ੍ਰੀਮੀਨੇਸ਼ਨ ਹੋ ਗਈ, ਉਹਨਾਂ ਨਾਲ ਨਸਲਵਾਦੀ ਹੋ ਗਿਆ, ਵਿਤਕਰਾ ਹੋਣ ਲੱਗ ਗਿਆ। ਉਹ ਵਿਤਕਰੇ ਦੇ ਵਿੱਚੋਂ ਕੀ ਹੋਣ ਨੂੰ ਆਇਆ ਹੋਗਾ, ਵਿਦੇਸ਼ ਨੂੰ ਯਾਦ ਕਰਾਇਆ ਤੇ ਬੰਦੇ ਤੁਰ ਪਏ, ਸਿੱਧਾ ਜਿਹਾ ਫਾਰਮੂਲਾ ਤੇ ਲਹਿਰ ਦਾ ਅਨਸ ਜਿਹਾ ਹੋ ਗਿਆ। ਪਰ ਸਵਾਲ ਮੇਰੇ ਲਈ ਖੜਾ ਹੋ ਗਿਆ ਵੀ ਉੱਥੋਂ ਪਰ ਸਿੱਖ ਹੀ ਕਿਉਂ ਤੁਰੇ? ਨਸਲਵਾਦੀ ਵਿਤਕਰਾ ਤਾਂ ਉੱਥੇ ਬੰਗਾਲੀ ਹਿੰਦੂ ਬੈਠਾ ਸੀ ਬਹੁਤ ਜ਼ਿਆਦਾ ਕੈਨੇਡਾ ਦੇ ਵਿੱਚ, 300 ਸੀ ਉਸ ਵਕਤ। ਇਸ ਨੰਬਰ ਦੇ ਸਲੈਟਰੀ ਕਹਿੰਦੇ ਨੇ ਵੀ 300 ਬੰਗਾਲੀ ਹਿੰਦੂ ਵਿਦਿਆਰਥੀ ਸੀ ਉੱਥੇ ਕੈਨੇਡਾ ਦੇ ਵਿੱਚ, ਅਤੇ ਅਮਰੀਕਾ 'ਚ ਬਹੁਤ ਜ਼ਿਆਦਾ ਸੀ। ਉਹ ਕਿਉਂ ਨਾ ਤੁਰੇ? ਉਹਨਾਂ ਨੂੰ ਜਿਹੜਾ ਉੱਥੋਂ ਦਾ ਵਿਤਕਰਾ ਹੋ ਰਿਹਾ ਸੀ, ਉੱਥੋਂ ਦਾ ਜਿਹੜਾ ਨਸਲਵਾਦੀ ਸਰਕਾਰ ਸੀ, ਉਹਨੇ ਕਿਉਂ ਨਾ ਕਚੋਟਿਆ, ਉਹਨੇ ਕਿਉਂ ਨਾ ਤੰਗ ਕੀਤਾ? ਉਹ ਤੋਂ ਬਿਨਾਂ ਯੂਰਪ ਦੇ ਵਿੱਚ ਸ਼ਿਆਮ ਜੀ ਕ੍ਰਿਸ਼ਨ ਵਰਮਾ ਹੁਣ ਜਿਹਨੂੰ ਅਸੀਂ ਆਜ਼ਾਦੀ ਦੇ ਮੁੱਖ ਮੰਨ ਲੈਂਦੇ ਨੇ ਜੀ, ਉਹ ਆਜ਼ਾਦੀ ਦੇ ਪਥ ਪ੍ਰਦਰਸ਼ਕ ਨੇ, ਉਹਨਾਂ ਨੇ ਬੀਜ ਬੀਜਿਆ, ਉਹ ਕਿਉਂ ਨਾ ਤੁਰੇ? ਮੈਂ ਉਹਨਾਂ ਕੰਮਾਂ ਕਿਉਂ ਨਾ ਤੁਰੀ? ਇਹਦੇ ਨਾਲੋਂ ਦੱਖਣੀ ਅਫਰੀਕਾ ਤਾਂ ਹੱਦੋਂ ਵੱਧ ਜ਼ਿਆਦਾ ਵਿਤਕਰਾ ਸੀਗਾ। ਉਹ ਤਾਂ ਕੁਲੀ ਕਹਿੰਦੇ ਸੀ, ਜਿਹੜਾ ਗਾਂਧੀ ਖੁਦ ਕਹਿੰਦਾ ਵੀ ਜਿਹੜਾ ਵਪਾਰੀ ਸੀ ਉਹਨੂੰ ਵੀ ਕਹਿੰਦੇ ਸੀ ਕੁਲੀ, ਫਰੈਸਟਰ ਨੂੰ ਵੀ ਕੁਲੀ ਕਹਿੰਦੇ ਸੀ, ਇੰਡੀਅਨ ਕੁਲੀ। ਕੁਲੀ ਇੱਕ ਆਮ ਕਾਮਨ ਨਾਂ ਸੀ ਇੰਡੀਅਨ ਲਈ। ਦੱਖਣੀ ਅਫਰੀਕਾ 'ਚੋਂ ਬੰਦੇ ਕਿਉਂ ਨਾ ਤੁਰੇ? ਸਿੱਖ ਹੀ ਕਿਉਂ ਤੁਰੇ? ਜਦੋਂ ਮੇਰੇ ਸਾਹਮਣੇ ਸਵਾਲ ਖੜਾ ਹੋ ਗਿਆ, ਫਿਰ ਮੈਂ ਇੱਧਰ ਨੂੰ ਰਜੂ ਕੀਤਾ ਆਪਣਾ ਖੋਜ ਕਰਨ ਦਾ। 90% ਤੋਂ ਵੱਧ ਕੁਰਬਾਨੀਆਂ ਜਾਂ ਸਮੂਹਿਅਤ ਸਿੱਖਾਂ ਦੀ ਹੋਵੇ, ਸਮੁੱਚੀ ਲੀਡਰਸ਼ਿਪ ਸਾਡੇ ਸਾਹਮਣੇ ਬੈਠੀ ਹੈ 1937 ਦੀ, ਬੰਦੇ ਕਿੱਥੇ ਗਏ? ਕਈ ਬੰਦੇ ਲਾਲਾ ਹਰਦਿਆਲ ਨੂੰ, ਲਾਲਾ ਹਰਦਿਆਲ ਨੇ ਕੀਤਾ ਠੀਕ ਹੈ, ਉਹਦਾ ਬਹੁਤ ਪੋਜ਼ਿਟਿਵ ਰੋਲ ਆ, ਉਹਨੇ ਕੰਮ ਕੀਤਾ। ਪਰ 1900 ਮਾਰਚ 1914 ਤੋਂ ਬਾਅਦ ਕਿੱਥੇ ਗਿਆ ਲਾਲਾ ਹਰਦਿਆਲ? ਉਹਦਾ ਕਿਹੜਾ ਰੋਲ ਆ, ਕਿੱਥੇ ਗਿਆ? ਉਹਨੇ ਕਿਤਾਬ ਪੜ੍ਹੋ 44 ਮੰਥ ਦਿਨ ਜਰਮਨ ਟਰਕੀ, ਲਗਭਗ ਉਹ ਸਾਰੀ ਉਮਰ ਅੰਗਰੇਜ਼ਾਂ ਦੀ ਚਾਪਲੂਸੀ ਕਰਨ 'ਤੇ ਮਾਫ਼ੀ ਮੰਗਣ 'ਤੇ ਉਹਨੇ ਸਾਰੀ ਉਮਰ ਲਾਤੀ। ਪਰ ਦੂਜੇ ਪਾਸੇ ਤੋਂ ਇਹ ਕਿਰਦਾਰ ਅਸੀਂ ਦੇਖਦੇ ਹਾਂ, ਅੰਡੇ ਮੰਨਦੇ ਜਿਹੜਾ ਦੇਖਦੇ ਹਾਂ, ਹਜ਼ਾਰੀ ਬਾਗ ਦੇਖਦੇ ਹਾਂ, ਉਸੇ ਪਚਤੀ ਉਹੀ ਚੜ੍ਹਦੀ ਕਲਾ ਜਿਹੜਾ ਨਾਰੇ ਜਕਾਰੇ ਗਜਾਉਂਦੇ ਆਏ ਨੇ ਜਹਾਜ਼ਾਂ 'ਚ, ਅਤੇ ਅੰਡੇ ਮੰਨਦੇ ਜਿਹੜਾ 'ਚ ਵੀ ਉਹੀ, ਇੱਕ ਦਿਨ ਨਿਰਾਸ਼ਾ ਹੈ ਹੀ ਨਹੀਂ, ਕਿਤੇ ਢਿੱਲਾਪਣ ਵੀ ਹੈ ਨਹੀਂ, ਕਿਸੇ ਗੱਲ ਦੀ ਆਪਣਾ ਪਛਤਾਵਾ ਹੀ ਨਹੀਂ ਅਸੀਂ ਗਲਤ ਕੀਤਾ। ਜਦੋਂ ਬਾਬਾ ਸੋਹਣ ਸਿੰਘ ਭਗਰਾ ਦੀ ਹੁਣ ਫੋਟੋ ਛੱਪੀ ਆ ਕਿਤਾਬ 'ਤੇ ਮੇਰੀ ਰਾਮ ਕਹਾਣੀ 'ਤੇ, ਕਾਲੀ ਦਾੜੀ ਹੈ ਸ਼ਾਹ ਕਾਲੀ, ਤਦ ਜਦੋਂ ਬਾਬਾ 1937 'ਚ ਬੈਠਾ ਕੁੱਬ ਪੈ ਚੁੱਕੇ ਆ, ਜਵਾਨੀਆਂ ਗਲ ਗਈਆਂ 20-20 ਸਾਲ 30-30 ਸਾਲ ਜਿਹੜਾ ਦੇ ਵਿੱਚ, ਪਰ ਫਿਰ ਵੀ ਉਹੀ ਚੜ੍ਹਦੀ ਕਲਾ ਜਲਾਲ। ਕੋਈ ਢਿੱਲੀ ਗੱਲ ਨਹੀਂ, ਕੋਈ ਲੱਸੀ ਗੱਲ ਨਹੀਂ, ਕੋਈ ਪਛਤਾਵਾ ਨਹੀਂ, ਅਸੀਂ ਆਹ ਕੁਛ ਗਵਾ ਲਿਆ, ਫਿਰ ਵੀ ਉਹੀ। ਇਹ ਜਿਹੜਾ ਆਤਮਕ ਬਲ ਆ, ਇਹ ਚੜ੍ਹਦੀ ਕਲਾ ਦਾ, ਇਹ ਕਿੱਥੋਂ ਆਈ ਉਹਨਾਂ ਦੇ ਵਿੱਚ? ਹੁਣ ਜਦੋਂ ਦਮਨਕਾਰੀ ਗੱਲ ਸਥਿਤੀ ਦੀ ਗੱਲ ਕੀਤੀ ਆ, ਸਾਰੇ ਕਹਿੰਦੇ ਦਮਨਕਾਰੀ ਸਥਿਤੀਆਂ ਸੀ, ਉਹ ਦਮਨਕਾਰੀ ਸਥਿਤੀਆਂ ਨੇ ਗਦਰ ਲਹਿਰ ਪੈਦਾ ਕੀਤੀ ਆ, ਨਹੀਂ ਜਿਹੜਾ ਪ੍ਰਮਾਣਿਤ ਫਾਰਮੂਲਾ ਮਾਰ ਸੀ, ਜਿਹਨੂੰ ਅਸੀਂ ਵਿਰੋਧ ਵਿਕਾਸੀ ਕਹਿੰਦੇ ਹਾਂ, ਉਹ ਇੱਥੇ ਫੇਲ ਹੋ ਜਾਂਦਾ।
दमनकारी स्थितियां जड़ियां है असं भी इतना देख रहे पंजाब के मूवमेंट चलिया वो सारा लिए कुछ नहीं होंगे हर वर्ग लिए हिंदुओं ने भी उही होंगे ने सिखा ने भी कुछ नहीं होंगे दमनकारी स्थितियां बाहर मुख जी दमनकारी स्थिति है हर लिखी होंगी है और उन्हें तो प्रति जो दमनकारी स्थितियां हर वर्ग का प्रति कर्म उत्ते कुछ नहीं होंगे एक वर्ग तो दमनकारी स्थितियां टकरा करने जरूरत पैदा होंगी है तो दूजा घेचल मारता भी दाड़ वट जमाना घट यह मनोविज्ञान का सवाल है हम इतने यह मनोविज्ञान का सवाल यही है भी अंदर अंतरीव शक्ति पैदा हुई है दमनकारी स्थितियां टकरा करने की आत्मक बल पैदा होया उसका सोमा कित्थे है सोमा है उसका धर्म इतिहास विरसा संस्कार उतों पैदा होया जो साढ़े सिख उत्थे गए ने पहला जो असं सेंसर भी पढ़ते हैं जोश नू पढ़ते हैं पुरी साहब नू पढ़ते हैं तो उन्होंने एको एक गल भी गरीबी के मारे हुए भजे ने इतों ये जिन्ने गए ने उदों चंगे खाते पीते परिवार चो सिख किसानी चो गए ने इन्होंने 90% फौजा दौकरियां की बाबे ने सारे बाबे लगभग फौज के फौज द नौकरियां करते जो बाबा विशाखा सिंह देहर रिजाइन करता फौज के पिछों उन्होंने रोकते नहीं कहते नहीं मैं गुलामी चुभती है भाई भाग सिंह भिखी पिंड गुलामी चुभती अंग्रेजों की इतों ही गुलामी चुभन लग गई उन्होंने लगता जिजन की गुलाम है इन्होंने बढ़िया होर कोई टब बनाओ चलो चलिए कनेडा अमरीका चलो हांगकांग चलीए सरूप लग गया वो कहते नवे धरती का किड़ा जी इतने आ गया लोग खड़ खड़ के देखते जिम्मे गुरु अक्सर प्रीत लड़ी ने भी लिखा भी किमें पग बंद ने की करते हैं बाजारा के लोग भीड़ा कट्ठिया हो जाएगा सिंह छेड़ के देखो की ने किस तरह के लोग ने खिच का केंद्र बन गए मुख तौर पर जिदे करके की होया भी सोशल डिस्क्रिमिनेशन होंगी सी ठीक है पर उत्थे जाके सवालन लिए पैदा हो गया जिंदगी मौत का वो सवाल जोड़ा हो गया यह सरूप का जीवन शैली का ककारा का रहत मरहत का सवाल पैदा हो गया मैंने बचाया किमें जाए हूँ इतने दो ही राह ने ज्यादा जोड़ा उत्थे होर आ रहा समाजी प्रचार करते जिमें भाई कान सिंह नाभा ने जिक्र किया अपनी अणप्रकाश सफरनामा के आ रहा समाज का प्रचार यह सी भी जैसा देश वैसा पेश हो जाओ मोने कोने इन ही रल जाओ वखरे होने की लड़ नहीं तो दूजे पक्षे सिख जोड़े पूर्ण तौर पर प्रपक ने रहत मर्यादा च प्रपक ने अपने धर्म च प्रपक ने संस्कार पक्षों प्रपक ने उन्होंने हम सवाल ही खड़ा हो गया किया की जाए जाना को उन्मोर बन के ऐसे मर्ज हो जाए सभ्याचार के बच्चे तो जा फिर अपनी जी जीवन शैली अपने ककार ने अपना धर्म अपना परंपरा बरकरार रखा जाए जिड़ी गल सब तो वह गुलामी का एहसास उन्होंने होया यह नहीं उन्हें बिलकरा के होंगे उन्होंने तो सब तो वह मजदूरी मिलती सी अंग्रेज कारखाने हसकन लाते समकाली जो लिखता पढ़ते बाबे दियाँ तो उत्थे तो लोग देखते दे कितों आए एडे ताकतवर लोग भी एक गेली को जोड़े पांच गोरे चक्की फिर कला कला मोटे तरी फिर रेहड़ी फिरते तो भज के कम तो लोग आ जाओ जिन्ना ही कम लोग करते उत्थे मुश्किल जी सब तो पैदा हुई है उन्होंने जीवन शैली की कार की सिख उन्होंने जी सभ्यात्रक हस्ती सी मेन तौर पर पकड़ गए कट्ठे होने शुरू हो गए उतो आइडिया आया गुरुद्वारे बनाओ पहला सब तो गुरुद्वार बचो गुरुद्वार कट्ठे होवे कीर्तन करा आत्मक शांति और रूहानियत न जुड़ा स्ट्रेंथ बनूगी उत्थे 1908 के वैनकूवर पहला गुरुद्वारा बन गया हम गुरुद्वारा बनने नाल की है यह नहीं गल की जेडे सिखा ने न्यारी हस्ती तो बखरी पछाण तक पक्का किला भी कटेगा उत्थे जाके उत्थे पक्के तौर पर रहना है असं स्ट्रेंथ बन गई एक आत्मक बल मिलन लग गया जिहड़ियां बाहर मुखी जबर स्थितियां सी उन्हां टकरा करन चुरत पैदा होने लग गई उत्थों दीवान लगन लग गई उत्थे वो दीवान की जिहड़ी गल दीवान का कल्चर की है दीवान च उही गल अगे जाके गल करांगे शहीदां की गल होनी बाबा दीप सिंह की गल होनी है मतीदास तारू सिंह की गल होनी है उहदे नाल हजे गुरमत चेतन का फलाव होया जिहदे च प्रोफेसर तेजा सिंह का बड़ा वड्डा रोल आ भाई साहब भाई बलवंत सिंह खुरदपुर जिन्हां नूं बाबा सोहन सिंह पकना शहीदा ने तारा मंडला चंद कहिंदे ने उन्हें गदर पाठ के शहीदी पाई है फांसी लगे ने उन्होंने अमृत प्रचार किया दूर दुराडे जाके फिर जो अमरीका के अमृत प्रचार किया
ਤੇ ਬਾਬਾ ਸੋਹਣ ਸਿੰਘ ਭਕਨਾ ਹੁਣੀ ਲੈਂਟਨ ਮਿਲ ਦੇ ਵਿੱਚ ਜਦੋਂ ਗੱਲ ਕਰਦੇ ਨੇ ਉੱਥੇ ਜਾ ਕੇ ਇਹਨਾਂ ਨੇ ਵੀ ਅੰਮ੍ਰਿਤ ਛਕਿਆ ਪ੍ਰੋਫੈਸਰ ਤੇਜਾ ਸਿੰਘ ਹੋਰਾਂ ਤੋਂ ਅਮਰੀਕਾ ਕੈਨੇਡਾ ਵਿੱਚ ਲਗਾਤਾਰ ਨੇ ਅੰਮ੍ਰਿਤ ਛਕਾਇਆ ਸਿੱਖਾਂ ਨੇ ਤੇ ਇੱਕ ਗੁਰਮਤ ਚੇਤਨਾ ਦਾ ਉੱਥੇ ਵਿਕਾਸ ਪੂਰੀ ਤਰ੍ਹਾਂ ਹੋ ਚੁੱਕਿਆ ਸੀ ਪਰ ਹੱਦ ਹਰਾਮੀ ਦਾ ਗੱਲ ਉਹ ਥੋੜੇ ਗਿਣਤੀ ਸਿੱਖ ਹਨ ਦਾ ਕੋਈ ਉੱਥੇ ਬਾਲੀ ਵਾਰਸ ਨਹੀਂ ਕੋਈ ਕੁਛ ਨਹੀਂ ਐਡੇ ਵੱਡੇ ਸੰਘਰਸ਼ੋਂ ਲੜੀ ਜਾਂਦੇ ਨੇ ਟੱਚਾਂ ਲਈ ਖੜਾ ਕਰੀ ਜਾਂਦੇ ਨੇ ਚਾਹੇ ਬੱਚੇ ਮੰਗਵਾਉਣ ਦਾ ਹੋਵੇ ਭਾਈ ਸਾਹਿਬ ਭਾਈ ਭਾਗ ਸਿੰਘ ਭਿੱਖੀ ਪਿੰਡ ਤੇ ਭਾਈ ਸਾਹਿਬ ਭਾਈ ਬਲਵੰਤ ਸਿੰਘ ਖੁਰਦਪੁਰ ਦੋਨੇ ਪੰਜਾਬ ਤੋਂ ਆਪਣੇ ਟੱਬਰ ਲੈ ਕੇ ਗਏ ਨੇ ਉਹ ਕਾਨੂੰਨ ਨੂੰ ਚੈਲੰਜ ਕਰਨ ਦੀ ਖਾਤਰ ਚਾਰ ਵਾਰੀ ਉਹਨਾਂ ਨੇ ਸਮੁੰਦਰ ਪਾਰ ਕੀਤਾ ਕੈਨੇਡਾ ਵਾਲੇ ਲੱਗਣ ਦਿੰਦੇ ਚਲੋ ਅਮਰੀਕਾ ਅਮਰੀਕਾ ਵਾਲੇ ਫਿਰ ਵਾਪਸ ਮੋੜ ਦਿੰਦੇ ਹਾਂਗਕਾਂਗ ਹਾਂਗਕਾਂਗ ਤੋਂ ਫਿਰ ਚੜ੍ਹਦੇ ਨੇ ਚਾਰ ਵਾਰ ਸਮੁੰਦਰ ਪਾਰ ਕੀਤਾ ਚੌਥੀ ਵਾਰ ਉਹਨੇ ਫਿਰ ਉਹ ਬੱਚੇ ਪਰਿਵਾਰ ਉਤਾਰਨ 'ਚ ਸਫਲ ਹੋ ਗਏ ਜਮਾਨਤ 'ਤੇ ਤੇ ਉਦੋਂ ਬਾਅਦ ਜਦੋਂ ਜਮਾਨਤ ਖਤਮ ਹੋ ਗਈ ਤੇ ਗੁਰੂ ਨੂੰ ਗ੍ਰਿਫਤਾਰ ਕਰਨ ਆ ਗਏ ਸਾਰੇ ਸਿੱਖ ਗੁਰਦੁਆਰੇ 'ਚ ਇਕੱਠੇ ਹੋ ਗਏ ਬੈਗ ਲਾ ਲਾ ਕੇ ਅਸੀਂ ਬੱਚੇ ਨਹੀਂ ਜਾਣ ਦਿੰਦੇ ਕਿੱਡਾ ਵੱਡਾ ਚੈਲੰਜ ਉੱਥੇ ਖੜਾ ਕੀਤਾ ਤੇ ਉਸ ਤੋਂ ਬਾਅਦ ਜਦੋਂ ਅਮਰੀਕਾ ਦੇ ਵਿੱਚ ਦੇਖਦੇ ਹਾਂ ਤਾਂ ਉੱਥੇ ਹੋਲਟ ਫਾਰਮ ਆ ਸਟਾਕਟਨ ਦੇ ਨੇੜੇ ਬਾਬਾ ਵਿਸਾਖਾ ਸਿੰਘ ਹੋਰੀ ਬਾਬਾ ਜਵਾਲਾ ਸਿੰਘ ਹੋਰੀ ਉਹ 500 acres ਜ਼ਮੀਨ ਲੈ ਕੇ ਕਰ ਰਹੇ ਨੇ ਉੱਥੇ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਕੱਚੇ ਛੱਪਰ ਪਾਏ ਹੋਏ ਨੇ ਉੱਥੇ ਦੀਵਾਨ ਲੱਗਦੇ ਨੇ ਲਗਾਤਾਰ ਜਿਹੜੇ ਅਮਰੀਕਾ ਦੇ ਵਿੱਚ ਓਰੀਗਨ ਸਟੇਟ ਦੇ ਹੈਗੇ ਨਾ ਕੈਲੀਫੋਰਨੀਆ ਸਟੇਟ ਦੇ ਆ ਸਾਰੇ ਉੱਥੇ ਸਿੱਖ ਜਾਂਦੇ ਨੇ ਇਕੱਠੇ ਹੁੰਦੇ ਨੇ ਹੋਰ ਵੀ ਜਿਹੜੇ ਗੈਰ ਸਿੱਖ ਵੀ ਜਾਂਦੇ ਨੇ ਉੱਥੇ ਜਿਹੜਾ ਹੈਗਾ ਸਟਾਕਟਨ ਦੇ ਵਿੱਚ ਗੁਰਦੁਆਰਾ ਬਣਨ ਦੀ ਗੱਲ ਪੱਕੀ ਹੁੰਦੀ ਹੈ ਗੁਰਦੁਆਰਾ ਸਥਾਪਿਤ ਕੀਤਾ ਜਾਂਦਾ ਉੱਥੇ ਹੀ ਗਾਂ ਗਦਰ ਪਾਰਟੀ ਜਿਹੜੀ ਹੈਗੀ ਆ ਬਣਾਈ ਜਾਂਦੀ ਆ ਜਿਹੜੀ ਹੈਗੀ ਆ ਹਿੰਦੁਸਤਾਨ ਐਸੋਸੀਏਸ਼ਨ ਆਫ ਪੈਸੇਫਿਕ ਕੋਸਟ ਬਾਅਦ ਚ ਇਹਨੂੰ ਗਦਰ ਅਖਬਾਰ ਦੇ ਨਾਂ ਤੇ ਪਰਚਾ ਕੱਢਣ ਦੇ ਪਛਾਣ ਗਦਰ ਪਾਰਟੀ ਬਣ ਗਈ ਗਦਰ ਪਾਰਟੀ ਸੌਖਾ ਸਿੱਧਾ ਅਨੁਸਾਰ ਉਹਨੇ ਨਾਂ ਦਿੱਤਾ ਅਸਲ ਕਿ ਐਸੋਸੀਏਸ਼ਨ ਬਣਦੀ ਆ ਇਹ ਜਿਹੜੀ ਹੈਗੀ ਆ ਉੱਥੇ ਵੀ ਅਮਰੀਕਾ ਦੇ ਵਿੱਚ ਵੀ ਜਦੋਂ ਅਸੀਂ ਲਗਾਤਾਰ ਸਮਕਾਲੀ ਲਿਖਤਾਂ ਦੇਖਦੇ ਹਾਂ ਬਾਬਿਆਂ ਦੀਆਂ ਜਦੋਂ ਉਹਨਾਂ ਤੇ ਗੋਰੇ ਹਮਲੇ ਕਰਦੇ ਨੇ ਉਹ ਰੇਲਵੇ ਲਾਈਨ ਤੇ ਕੰਮ ਕਰਦੇ ਨੇ ਉੱਥੇ ਮੰਦਵਾੜਾ ਆ ਜਾਂਦਾ 1908 ਦਾ ਉਹ ਕਹਿੰਦੇ ਭੱਜ ਜਾਓ ਉੱਥੋਂ ਨਿਕਲ ਜਾਓ ਬਾਰ ਬਾਰ ਉਹ ਬਾਹਰ ਲੰਘਦੇ ਕੋਈ ਨਹੀਂ ਨਿਕਲਦੇ ਆ ਜਾਓ ਹੱਦ ਤਾਂ ਗੱਲ ਵੀ ਉਹ ਇੱਕ ਪਾਸੇ 5,000 ਗੋਰੇ ਇੱਕ ਪਾਸੇ 30-35 ਬੰਦੇ ਜਿਹੜੀ ਅਸੀਂ 125,000 ਨਾਲ ਇੱਕ ਲੜਾਈ ਵਾਲਾ ਜਿਹੜਾ ਗੁਰੂ ਸਾਹਿਬ ਦਾ ਸੰਕਲਪ ਆ ਉੱਥੇ ਦੇਖਦੇ ਹਾਂ ਵੀ ਉਹ ਟਾਕਰਾ ਕਿਵੇਂ ਕੁਰਤ ਹੈਗੇ ਨੇ ਉਹ ਬਾਹਰ ਲੰਘਦੇ ਰਹੇ ਨੇ ਲਗਾਤਾਰ 5-5 ਗੋਰੇ ਡਾਂਗਾ ਛੋਟੇ ਰਫੜਾਂ ਲਈ ਖੜੇ ਨੇ ਉਹ ਛੋਟੇ ਦੇ ਖੜੇ ਨੇ ਬੰਦੇ ਕਹਿੰਦੇ ਆ ਜਾਓ ਕੋਈ ਨੀ ਲੜਾਂਗੇ ਸ਼ਹੀਦੀ ਪਾ ਸੰਤ ਬਾਬਾ ਆਦਰ ਸਿੰਘ ਜੀ ਮਸਤੂਆਣਾ ਨੇ ਆਪਣੀ ਅੰਤਰ ਦ੍ਰਿਸ਼ਟੀ ਨਾਲ ਇਸ ਗੱਲ ਨੂੰ ਬਹੁਤ ਚਿਰ ਪਹਿਲਾਂ ਪਛਾਣ ਲਿਆ ਸੀ ਕਿ ਸਿੱਖ ਬਾਹਰ ਜਾ ਰਹੇ ਕੁਛ ਵਿਦਿਆ ਗ੍ਰਹਿਣ ਕਰਨ ਜਾ ਰਹੇ ਪੱਛਮੀ ਵਿਦਿਆ ਕੁਛ ਰੁਜ਼ਗਾਰ ਵਾਸਤੇ ਜਾ ਰਹੇ ਉੱਥੋਂ ਦੇ ਸੱਭਿਆਚਾਰ ਚ ਰਹਿ ਕੇ ਇਹਨਾਂ ਦੇ ਆਪਣੇ ਧਰਮ ਦੇ ਸੱਭਿਆਚਾਰ ਉੱਤੇ ਦਬਾਅ ਪੈਣਾ ਹੈ ਤੇ ਇਹੋ ਜਿਹੇ ਰੁਝਾਨ ਚੱਲ ਸਕਦੇ ਨੇ ਕਿ ਉਹ ਆਪਣਾ ਧਰਮ ਤਿਆਗ ਦੇ ਸੋ ਉਹਨਾਂ ਨੇ ਉਸੇ ਵੇਲੇ ਪ੍ਰੋਫੈਸਰ ਤੇਜਾ ਸਿੰਘ ਤੋਂ ਬਾਅਦ ਦੇ ਵਿੱਚ ਸੰਤ ਬਣੇ ਜਿਹੜੇ ਪਹਿਲਾਂ ਕੈਂਬਰਿਜ ਯੂਨੀਵਰਸਿਟੀ 'ਚ ਪੜ੍ਹੇ ਫਿਰ ਮੁੜ ਕੇ ਹਾਰਵਰਡ ਯੂਨੀਵਰਸਿਟੀ 'ਚ ਪੜ੍ਹੇ ਉਹਨਾਂ ਦੀ ਉਚੇਚੀ ਡਿਊਟੀ ਲਾਈ ਕਿ ਜਾਓ ਅਮਰੀਕਾ ਤੇ ਕੈਨੇਡਾ 'ਚ ਜਿੱਥੇ ਵੀ ਸਿੱਖ ਬੈਠਾ ਹੈ ਉਹਨਾਂ ਨੂੰ ਪ੍ਰੇਰੋ ਕਿ ਉਹ ਆਪਣੇ ਗੁਰਦੁਆਰੇ ਸਥਾਪਿਤ ਕਰਨ ਕਿਉਂਕਿ ਗੁਰਦੁਆਰਿਆਂ ਤੋਂ ਬਿਨਾਂ ਅਸੀਂ ਆਪਣੀ ਹੋਂਦ ਤੇ ਹਸਤੀ ਬਚਾ ਕੇ ਨਹੀਂ ਰੱਖ ਸਕਾਂਗੇ ਇਹ ਰੁਝਾਨ ਚੱਲ ਪਿਆ ਸੀ ਵੈਨਕੂਵਰ ਦੇ ਵਿੱਚ ਖਾਸ ਕਰਕੇ ਕਿ ਸਿੱਖਾਂ ਨੇ ਨੌਕਰੀਆਂ ਲੈਣ ਵਾਸਤੇ ਦਸਤਾਰਾਂ ਲਾ ਕੇ ਟੋਪੀਆਂ ਪਹਿਨਣੀਆਂ ਸ਼ੁਰੂ ਕਰਤੀਆਂ ਸੀ ਤੇ ਭਾਈ ਬਲਵੰਤ ਸਿੰਘ ਖੁਰਦਪੁਰ ਜਿਹੜੇ ਇਸ ਲਹਿਰ ਦੇ ਵਿੱਚ ਬਹੁਤ ਵੱਡੇ ਯੋਧ ਤੇ ਸ਼ਹੀਦ ਹੋਏ ਨੇ ਜਿਨ੍ਹਾਂ ਦਾ ਰੋਲ ਬਹੁਤ ਹੀ ਵੱਡਾ ਸਾਰੀ ਕਦਰ ਲਹਿਰ ਦੇ ਵਿੱਚ ਉਹ ਗ੍ਰੰਥੀ ਸੀ ਉਸ ਮੌਕੇ ਵੈਨਕੂਵਰ ਗੁਰਦੁਆਰੇ ਦੇ ਉਹਨਾਂ ਨੇ ਜਦੋਂ ਦੇਖਿਆ ਕਿ ਕਿਸ ਕਿਸਮ ਦਾ ਰੁਝਾਨ ਚੱਲ ਰਿਹਾ ਗੁਰਦੁਆਰੇ ਸਭਾ ਬੁਲਾਈ ਇਕੱਠ ਕੀਤਾ ਤੇ ਉਸ ਇਕੱਠ ਦੇ ਵਿੱਚ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਜਿਹੜਾ ਸਿੱਖ ਦਸਤਾਰ ਲਾ ਕੇ ਟੋਪੀ ਪਹਿਨਦਾ ਉਹਦਾ ਸਮਾਜਿਕ ਬਾਈਕਾਟ ਕੀਤਾ ਕੋਈ ਸਿੱਖ ਉਸ ਨੂੰ ਆਪਣੇ ਘਰੇ ਨਾ ਵੜਨ ਦੇਵੇ ਤੇ ਜੇ ਘਰ ਆਉਂਦਾ ਤੁਹਾਨੂੰ ਫਟਕਾਰ ਪਾਏਗਾ ਤੇ ਅੱਜ ਦੇ ਜਿਹੜੇ ਕੁਛ ਵਿਗਿਆਨਕ ਸੋਚ ਵਾਲੇ ਬੰਦੇ ਆ
ਉਹ ਇਹਨੂੰ ਕੱਟੜਵਾਦ ਤੇ ਤੰਗ ਨਜ਼ਰੀ ਕਹਿ ਸਕਦੇ। ਪਰ ਇੱਕ ਸਿੱਖ ਦਾ ਆਪਣੇ ਧਰਮ ਨਾਲ ਆਪਣੇ ਗੁਰੂ ਨਾਲ ਪ੍ਰੇਮ ਉਹ ਲੋਕ ਨਹੀਂ ਸਮਝ ਸਕਦੇ ਜਿਹੜੇ ਸਿੱਖੀ ਦਰਸੇ ਤੋਂ ਬੇਮੁੱਖ ਹੋ ਚੁੱਕੇ, ਜਿਹਨਾਂ ਨੂੰ ਗੁਰੂ ਇੱਕ ਸਿਰਫ ਵਿਅਕਤੀ ਦਿਸਦਾ, ਕੁਛ ਗੁਣਾ ਚੰਗੇ ਗੁਣਾ ਵਾਲਾ ਵਿਅਕਤੀ। ਸੋ ਇਹ ਗੱਲ ਵਾਪਰੀ, ਬੜਾ ਜ਼ੋਰ ਲੱਗਿਆ, ਕੌਮ ਦੇ ਵਿੱਚ ਬੜਾ ਵਿਵਾਦ ਵੀ ਹੋਇਆ। ਅਖੀਰ ਨੂੰ ਉਹਨਾਂ ਟੋਪੀ ਵਾਲੇ ਲੋਕਾਂ ਨੇ ਇਹ ਮੰਗ ਕੀਤੀ ਤੇ ਅੜੀ ਕੀਤੀ, ਸੰਘਰਸ਼ ਵੀ ਕੀਤਾ ਜ਼ੋਰ ਲਾ ਕੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਵੇਂ ਕੋਟ ਟੰਗਣ ਲਈ ਕੁੰਠੀਆਂ ਲਾਈਆਂ ਜਾਂਦੀਆਂ, ਉਸੇ ਤਰ੍ਹਾਂ ਟੋਪੀ ਟੰਗਣ ਲਈ ਵੀ ਕੁੰਠੀਆਂ ਲਾ। ਇਸ ਗੱਲ ਦੇ ਉੱਤੇ ਖਾਲਸਾ ਦੀਵਾਨ ਸੁਸਾਇਟੀ ਵੈਨਕੂਵਰ ਨੇ ਬਹੁਤ ਅਡੋਲ ਤੇ ਸਖ਼ਤ ਫੈਸਲਾ ਲਿਆ ਕਿ ਗੁਰਦੁਆਰਾ ਸਾਹਿਬ ਅੰਦਰ ਕੁੰਠੀਆਂ ਨਹੀਂ ਲੱਗਣਗੀਆਂ। ਜੇ ਉਸ ਮੌਕੇ ਇਹ ਫੈਸਲਾ ਇੰਨਾ ਸਖ਼ਤ ਨਾ ਕੀਤਾ ਹੁੰਦਾ ਤਾਂ ਅੱਜ ਸਾਨੂੰ ਇੱਥੇ ਕੋਈ ਦਸਤਾਰ ਨਹੀਂ ਸੀ ਦਿਸਦੀ। ਤੇ ਜੋ ਕੁਛ ਅਸੀਂ ਅੱਜ ਇੱਥੇ ਹੱਕ ਸਹੂਲਤਾਂ ਮਾਣ ਰਹੇ ਸੀ, ਇਹ ਯਾਦ ਰੱਖੋ ਇਹ ਉਹਨਾਂ ਯੋਧਿਆਂ ਉਹਨਾਂ ਬਾਬਿਆਂ ਦੀਆਂ ਕਮਾਈਆਂ ਦਾ ਫਲ ਹੈ। ਸੋ ਇਹ ਇੱਕ ਲਹਿਰ, ਫਿਰ ਉਹਨਾਂ ਨੇ ਇਹ ਨਿਰਣਾ ਕੀਤਾ ਕਿ ਸਾਰੇ ਕੈਨੇਡਾ ਦੇ ਵਿੱਚ ਧਰਮ ਪ੍ਰਚਾਰ ਅਤੇ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ ਜਾਵੇ। ਭਾਈ ਗੁਰਬਖਸ਼ ਸਿੰਘ ਖੁਦ ਪ੍ਰਾਪ ਅੱਗੇ ਆਏ, ਜਥਾ ਬਣਾਇਆ, ਥਾਂ ਥਾਂ ਜਾ ਕੇ ਅੰਮ੍ਰਿਤ ਪ੍ਰਚਾਰ ਦੀ ਮੁਹਿੰਮ ਚਲਾਈ ਅਤੇ ਜਿਹੜਾ ਉਹ ਰੁਝਾਨ ਚੱਲਿਆ ਸੀ ਪਾਤਸ਼ਾਹ ਕੋਲੇ ਦਾ, ਉਹਨੂੰ ਬਹੁਤ ਹੀ ਸਫਲਤਾ ਨਾਲ ਅਤੇ ਅਸਰਦਾਰ ਤਰੀਕੇ ਨਾਲ ਪਛਾੜ ਦਿੱਤਾ। ਥਾਂ ਥਾਂ ਸੈਂਕੜਿਆਂ ਦੀ ਗਿਣਤੀ 'ਚ ਅੰਮ੍ਰਿਤ ਛਕਣ ਲੱਗੇ। ਇੱਥੋਂ ਅਮਰੀਕਾ ਦੇ ਵਿੱਚ ਜਿਹੜੇ ਕੰਮ ਕਰਦੇ ਸਿੱਖ ਸੀ ਅਲੱਗ ਅਲੱਗ ਥਾਵਾਂ 'ਤੇ, ਉਹਨਾਂ ਵੱਲੋਂ ਉਹਨਾਂ ਨੂੰ ਸੱਦੇ ਦਿੱਤੇ ਗਏ ਕਿ ਹੁਣ ਸਾਡੇ ਵੀ ਆਓ, ਇੱਥੇ ਵੀ ਅੰਮ੍ਰਿਤ ਸੰਚਾਰ ਦੁਨੀਆਂ ਵਿੱਚ ਆਓ। ਸੋ ਕੈਨੇਡਾ ਤੋਂ ਬੈਠੇ ਆਏ ਪ੍ਰੋਫੈਸਰ ਤੇਜਾ ਸਿੰਘ ਆਪ ਪਹੁੰਚੇ ਜਗ੍ਹਾ ਜਗ੍ਹਾ, ਇਹੋ ਜਿਹੇ ਥਾਂ ਥਾਂ ਗੁਰਦੁਆਰੇ ਬਣਾਏ। ਜਿਹੜਾ ਤੱਥ ਅੱਜ ਤੱਕ ਸਾਹਮਣੇ ਨਹੀਂ ਆਇਆ ਉਹ ਇਹ ਹੈ ਕਿ ਫੈਕਟਰੀਆਂ ਦੇ ਵਿੱਚ ਜਿੱਥੇ ਉਹ ਰਹਿੰਦੇ ਸੀ, ਇੱਕ ਕਮਰੇ ਦੇ ਵਿੱਚ ਆਪ ਰਹਿੰਦੇ ਸੀ ਅਤੇ ਦੂਜੇ ਕਮਰੇ 'ਚ ਛੋਟੀ ਵੀਰ ਪ੍ਰਕਾਸ਼ ਕਰਕੇ ਗੁਰਦੁਆਰਾ ਸਥਾਪਿਤ ਕਰ ਰਹੇ ਸੀ। ਅਮਰੀਕਾ ਦੇ ਵਿੱਚ ਇੱਕ ਅਜਿਹੀ ਜਗ੍ਹਾ ਸੀ ਜਿੱਥੇ ਉਹ ਰੇਲਵੇ ਲਾਈਨ 'ਤੇ ਕੰਮ ਕਰਦੇ ਸੀ, ਰਹਿਣ ਵਾਸਤੇ ਕੋਈ ਜਗ੍ਹਾ ਨਹੀਂ ਸੀ, ਇੱਕ ਡੱਬਾ ਦਿੱਤਾ ਗਿਆ, ਉਹ ਡੱਬੇ ਦੇ ਵਿੱਚ ਰੇਲ ਦੇ ਡੱਬੇ 'ਚ ਆਪ ਰਹਿੰਦੇ ਸੀ। ਇੱਕ ਡੱਬਾ ਉਹਨਾਂ ਨੇ ਹੋਰ ਮੰਗਿਆ ਉਹਨਾਂ ਤੋਂ ਅਤੇ ਉਸ ਡੱਬੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ। ਸੋ ਜਿੱਥੇ ਵੀ ਸਿੱਖ ਸੀ ਉਹਨੇ ਆਪਣੇ ਗੁਰਦੁਆਰੇ ਸਥਾਪਿਤ ਕੀਤੇ। ਉਹ ਗੁਰਦੁਆਰੇ ਜੋ ਧਰਮ ਦੇ ਆਮ ਅਰਥ ਲਏ ਜਾਂਦੇ ਤੇ ਪਾਠ ਪੂਜਾ ਕਰਨ ਦੇ ਇਕੱਲੇ ਕੇਂਦਰ ਨਹੀਂ ਸੀ, ਕਦੇ ਵੀ ਰਹੇ ਸਿੱਖਾਂ ਨੂੰ, ਸਿੱਖ ਧਰਮ ਦਾ ਹੀ ਵੱਖਰਾ ਪੱਖ। ਗੁਰਦੁਆਰੇ ਸਿੱਖ ਵਾਸਤੇ ਜਥੇਬੰਦੀ ਦੇ ਕੇਂਦਰ ਹੈ, ਨਾਮਬੰਦੀ ਦੇ ਕੇਂਦਰ ਹੈ, ਜਾਗਰਤੀ ਦੇ ਕੇਂਦਰ ਹੈ। ਸੋ ਉਹਨਾਂ ਗੁਰਦੁਆਰਿਆਂ ਨੇ ਸਿੱਖਾਂ ਦੇ ਵਿੱਚ ਇਸ ਕਿਸਮ ਦਾ ਬਲ ਭਰਿਆ। ਸੰਤ ਅੰਦਰ ਸਿੰਘ ਨੇ ਕਿਹਾ ਸੀ ਕਿ ਪੱਛਮ ਦਾ ਪਦਾਰਥਵਾਦੀ ਗਿਆਨ ਹਾਸਲ ਕਰਨਾ ਬਹੁਤ ਜ਼ਰੂਰੀ ਹੈ, ਪਰ ਜੇ ਉਸ ਪਦਾਰਥਵਾਦੀ ਗਿਆਨ ਦਾ ਗੁਰੂ ਨਾਨਕ ਘਰ ਦੇ ਆਪ ਨੂੰ ਗਿਆਨ ਨਾਲ ਸੁਮੇਲ ਨਾ ਕੀਤਾ ਤਾਂ ਸਿੱਖੀ ਦੀ ਹੋਂਦ ਕਾਇਮ ਰੱਖ ਸਕਣੀ ਮੁਸ਼ਕਲ ਹੈ। ਸੋ ਇਸੇ ਸੋਚ ਕਰਕੇ ਉਹਨਾਂ ਨੇ ਪ੍ਰੋਫੈਸਰ ਤੇਜਾ ਸਿੰਘ ਨੂੰ ਉਚੇਚਾ ਭੇਜਿਆ ਸੀ। ਵੈਨਕੂਵਰ ਦਾ ਗੁਰਦੁਆਰਾ, ਵਿਕਟੋਰੀਆ ਦਾ ਗੁਰਦੁਆਰਾ, ਐਕਸਫੋਰਡ ਦਾ ਗੁਰਦੁਆਰਾ, ਸਟਾਕਟਨ ਦਾ ਗੁਰਦੁਆਰਾ, ਪੋਰਟਲੈਂਡ ਦਾ ਗੁਰਦੁਆਰਾ, ਜਿੱਥੇ ਮਰਜ਼ੀ 'ਚ ਦੇਖੋ ਉਹ ਸਾਰੇ ਪ੍ਰੋਫੈਸਰ ਤੇਜਾ ਸਿੰਘ ਜੀ ਨੇ। ਹੁਣ ਜਿਹੜੀ ਇਹ ਪੂਰੀ ਮੁਹਿੰਮ ਚੱਲੀ ਜਿਹਦੇ ਨਾਲ ਸਿੱਖਾਂ ਦੇ ਵਿੱਚ ਜਾਗਰਤੀ ਆਈ ਅਤੇ ਭਰੋਸਾ ਪੈਦਾ ਹੋਇਆ ਆਪਣੀ ਤਾਕਤ 'ਤੇ, ਉਦੋਂ ਬਗੈਰ ਨਾ ਗਦਰ ਪਾਰਟੀ ਬਣ ਸਕਦੀ ਸੀ ਅਤੇ ਨਾ ਜੋ ਉਹਨਾਂ ਨੇ ਕੀਤਾ ਉਹ ਕੰਮ ਹੋ ਸਕਦਾ ਸੀ। ਇੱਕ ਉਦਾਹਰਣ ਮੈਂ ਤੁਹਾਨੂੰ ਸੁਣਾਉਣਾ ਹੁੰਦਾ, ਇਹ ਅਨੇਕਾਂ ਉਦਾਹਰਣਾਂ। ਜਿਹੜੀ ਰੇਲਵੇ ਲਾਈਨ ਦੇ ਉੱਤੇ ਡੱਬੇ ਦੇ ਵਿੱਚ ਗੁਰਦੁਆਰਾ ਬਣਾਉਣ ਵਾਲੀ ਮੈਂ ਗੱਲ ਦੱਸੀ ਹੈ, ਉੱਥੇ ਉਹਨਾਂ ਬਾਬਿਆਂ ਨੇ ਲਿਖਿਆ ਕਿ ਡਿਪਰੈਸ਼ਨ ਦਾ ਦੌਰ ਸੀ ਅਤੇ ਗੋਰੇ ਮਜ਼ਦੂਰ ਬਹੁਤ ਜ਼ਿਆਦਾ ਅਗਰੈਸਿਵ ਹੋ ਗਏ ਸੀ ਕਿ ਇਹਨਾਂ ਨੂੰ ਨੌਕਰੀਆਂ ਤੋਂ ਕੱਢਿਆ ਜਾਂਦਾ।
ਉਹਨਾਂ ਨੇ ਉਸ ਕੰਪਨੀ ਨੂੰ ਅਲਟੀਮੇਟਮ ਦਿੱਤਾ ਕਿ ਜੇ ਇੰਨੀ ਤਰੀਕ ਤੱਕ ਇਹਨਾਂ ਨੂੰ ਨਹੀਂ ਕੱਢਿਆ ਜਾਂਦਾ ਤਾਂ ਅਸੀਂ ਇਹਨਾਂ ਦੇ ਉੱਤੇ ਜਿਸਮਾਨੀ ਤੌਰ ਤੇ ਹਮਲਾ ਕਰਾਂਗੇ, ਅਸੀਂ ਇਹਨਾਂ ਨੂੰ ਇੱਥੇ ਰਹਿਣ ਨਹੀਂ ਦੇਣਾ। ਮਨੇਜਰ ਨੇ ਉੱਥੇ ਜੇ ਮਜ਼ਦੂਰ ਸੀ ਥੋੜ੍ਹੀ ਸੀ ਸਿੱਖ, ਉਹਨਾਂ ਨਾਲ ਗੱਲ ਕੀਤੀ ਕਿ ਇਸ ਕਿਸਮ ਦੀ ਧਮਕੀ ਆਈ ਹੈ ਕਿ ਬੈਟਰ ਹੋਊਗਾ ਤੁਸੀਂ ਇੱਥੋਂ ਚਲੇ ਜਾਓ। ਸਿੱਖਾਂ ਨੇ ਕਿਹਾ ਕਿ ਜੇ ਤੁਸੀਂ ਸਾਨੂੰ ਹਥਿਆਰ ਦੇ ਦਿਓ, ਕਿਉਂਕਿ ਉਹਨਾਂ ਕੋਲ ਬੰਦੂਕਾਂ ਵਗੈਰਾ ਹੁੰਦੀਆਂ ਸੀ, ਜੇ ਤੁਸੀਂ ਸਾਨੂੰ ਹਥਿਆਰ ਦੇ ਸਕਦੇ ਹੋ ਤਾਂ ਅਸੀਂ ਮੁਕਾਬਲਾ ਕਰਨਾ ਚਾਹੁੰਦੇ ਹਾਂ, ਅਸੀਂ ਇਸਕਾ ਜਾਣ ਵਾਲੇ ਨੂੰ ਅਸੀਂ ਲੜਾਂਗੇ, ਪਰ ਕਿਉਂਕਿ ਉਹਨਾਂ ਕੋਲ ਬੰਦੂਕਾਂ ਅਤੇ ਤੁਸੀਂ ਵੀ ਸਾਨੂੰ ਬੰਦੂਕਾਂ ਦਿਓ। ਮੈਨੇਜਰ ਹਮਦਰਦੀ ਰੱਖਦਾ ਸੀ ਮਜ਼ਦੂਰਾਂ ਨਾਲ, ਖਾਸ ਕਰਕੇ ਸਿੱਖਾਂ ਨਾਲ। ਉਹਨੇ ਕਿਹਾ ਕਿ ਇਹ ਮੇਰੀ ਪਹੁੰਚ ਤੋਂ ਬਾਹਰ ਹੈ, ਬੰਦੂਕਾਂ ਨਹੀਂ ਮੈਂ ਦੇ ਸਕਦਾ, ਬਾਕੀ ਤੁਸੀਂ ਆਪਣੇ ਫੈਸਲਾ ਕਰੋ। ਗੁਰਦੁਆਰੇ ਦੇ ਵਿੱਚ ਸੰਗਤ ਜੁੜੀ, ਮਸਲਾ ਵਿਚਾਰਿਆ ਗਿਆ ਕਿ ਕੀ ਕੀਤਾ ਜਾਵੇ। ਕਾਫੀ ਵਿਚਾਰਾ ਕਰਨ ਤੋਂ ਬਾਅਦ ਸਭ ਸੰਮਤੀ ਨਾਲ ਫੈਸਲਾ ਹੋ ਗਿਆ ਕਿ ਇਸ ਤਰ੍ਹਾਂ ਡਰ ਕੇ ਨਹੀਂ ਭੱਜਣਾ, ਜੋ ਵੀ ਹੋ ਮੁਕਾਬਲਾ ਕਰਾਂਗੇ। ਅਰਦਾਸ ਹੋਈ, ਚਿਤਾਰਾ ਛੱਡਿਆ ਅਤੇ ਫੈਸਲਾ ਕਰ ਲਿਆ। ਜਿਹੜਾ ਅਲਟੀਮੇਟਮ ਦਾ ਦਿਨ ਸੀ ਉਹ ਪਹੁੰਚ ਆ ਗਿਆ ਅਤੇ ਸੈਂਕੜਿਆਂ ਦੀ ਗਿਣਤੀ 'ਚ ਗੋਰੇ ਐਨ ਪੂਰੀ ਧਾੜ ਬਣਾ ਕੇ ਹਮਲਾ ਕਰਨ ਆਏ। ਇਹ ਸਿੱਖ ਥੋੜ੍ਹੇ ਨਹੀਂ ਸੀ ਉੱਥੇ, ਉਹ ਗੁਰਦੁਆਰੇ ਵਿੱਚ ਬੈਠੇ ਸੀ, ਅਜੇ ਅਰਦਾਸ ਹੋ ਰਹੀ ਸੀ ਜਦੋਂ ਹਮਲਾ ਹੋਇਆ। ਅਰਦਾਸ ਪੂਰੀ ਹੋਈ, ਜਿਤਾਰਾ ਛੱਡਿਆ ਅਤੇ ਸਿਰਫ ਸੋਟੇ ਡਾਂਗਾਂ ਨਾਲ ਲੜਾਈ ਸ਼ੁਰੂ ਹੋ ਗਈ ਅਤੇ ਕਹਿੰਦੇ 15 ਮਿੰਟ ਵੀ ਨਹੀਂ ਲੱਗੇ। ਉਹਨਾਂ 15 ਮਿੰਟਾਂ ਦੇ ਵਿੱਚ ਜਿਹੜੀ ਉਹ ਸੈਂਕੜਿਆਂ ਦੀ ਧਾੜ ਸੀ ਗੋਰਿਆਂ ਦੀ, ਉਹ ਅੱਗੇ ਲਾਈ ਅਤੇ ਸ਼ਹਿਰ ਤੱਕ ਸਿੱਖਾਂ ਨੇ ਪਿੱਛਾ ਕੀਤਾ ਅਤੇ ਘੁੱਟ ਘੁੱਟ ਕੇ ਉਹਨਾਂ ਨੂੰ ਉੱਥੋਂ ਭਜਾਇਆ। ਇਹ ਖਬਰ ਇੱਥੋਂ ਦੇ ਅਖਬਾਰਾਂ 'ਚ ਛਪੀ ਤਾਂ ਬੜੀ ਚਰਚਾ ਚੱਲੀ ਕਿ ਕੌਣ ਲੋਕ ਨੇ, ਕਿੱਥੋਂ ਆਏ। ਬਾਅਦ ਦੇ ਵਿੱਚ ਜਿਹੜੇ ਬੰਦਿਆਂ ਨੇ ਇਤਿਹਾਸ ਕੀਤਾ ਉਹ ਸਿੱਖੀ ਦਸਵੇਂ ਤੋਂ ਬੇਨਿਖੋਏ ਲੋਕ ਸੀ। ਉਹਨਾਂ ਨੇ ਕੀ ਕੀਤਾ, ਆਪਣੇ ਵੱਲੋਂ ਸ਼ਬਦ ਕਦੇ ਕਿਸੇ ਨੇ ਇੱਕ ਪਾਤਾ, ਦੂਜੇ ਨੇ ਹੋਰ ਪਾਤਾ, ਜੋ ਉਹਨਾਂ ਆਪਦੇ ਮਨ ਦੇ ਵਿੱਚ ਸੀਗੇ ਖਿਆਲ ਉਹ ਉਹਦੇ ਵਿੱਚ ਉਹ ਗਦਰ ਪਾਰਟੀ ਦੇ ਜਾਂ ਗਦਰੀ ਵਾਲਿਆਂ ਦੇ ਖਿਆਲਾਂ ਦੇ ਤੌਰ ਤੇ ਪੇਸ਼ ਕਰਦਾ। ਹੁਣ ਇਹ ਗੱਲ ਕਿਵੇਂ ਹੋਈ, ਕਿਸ ਪੱਧਰ ਤੇ ਵਾਪਰੀ, ਉਹਦੀਆਂ ਮੈਂ ਤੁਹਾਡੇ ਨਾਲ ਕੁਛ ਉਦਾਹਰਨਾਂ ਸਾਂਝੀਆਂ ਕਰਦਾ। ਇਤਿਹਾਸ ਨੂੰ ਕਿਵੇਂ ਵਿਗਾੜਿਆ ਜਾਂਦਾ, ਜਿਹੜੇ ਲੋਕਾਂ ਨੇ ਇਤਿਹਾਸ ਲਿਖਿਆ ਉਹਨਾਂ ਦੀ ਸਮਝ ਇਹ ਸੀ ਕਿ ਧਰਮ ਪਛਾਣ ਦਿੱਤੀ ਹੋਇਆ ਲੋਕਾਂ ਨੂੰ ਪਾੜਦਾ, ਇਸ ਕਰਕੇ ਧਰਮ ਨੂੰ ਜਨਤਕ ਜੀਵਨ ਚੋਂ ਖਾਰਜ ਕਰ ਦਿੱਤਾ ਜਾਵੇ ਤੇ ਗਦਰ ਪਾਰਟੀ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾਵੇ ਕਿ ਉਹਨਾਂ ਦਾ ਧਰਮ ਨਾਲ ਕੋਈ ਸੰਬੰਧ ਨਹੀਂ ਸੀ, ਉਹ ਸਿਰਫ ਦੇਸ਼ ਦੀ ਆਜ਼ਾਦੀ ਲਈ ਲੜੇ ਜਿਵੇਂ ਬਾਕੀ ਲੋਕ ਲੜੇ। ਇਸ ਕਰਕੇ ਜਿੱਥੇ ਜਿੱਥੇ ਉਹਨਾਂ ਨੂੰ ਧਰਮ ਦੀ ਗੱਲ ਦਿਸਦੀ ਸੀ ਉਹ ਧਰਮ ਦੀ ਗੱਲ ਸ਼ਾਂਤਨੀ ਕੱਢਣੀ ਸ਼ੁਰੂ ਕਰਤੀ। ਸ਼ਹੀਦ ਭਗਤ ਸਿੰਘ ਨੇ ਕਰਤਾਰ ਸਿੰਘ ਸਰਾਭਾ ਬਾਰੇ ਇੱਕ ਲੇਖ ਲਿਖਿਆ ਸੀ, ਉਸ ਲੇਖ ਦੇ ਵਿੱਚ ਇੱਕ ਲਾਈਨ ਇਹ ਆਉਂਦੀ ਸੀ, ਗੁਰੂ ਗੋਬਿੰਦ ਸਿੰਘ ਦਾ ਸਿੱਖ ਕਰਤਾਰ। ਹੁਣ ਕਰਤਾਰ ਸਿੰਘ ਸਰਾਭਾ ਤੇ ਇੱਕ ਕਿਤਾਬ ਛਾਪੀ ਹੈ ਹਿੰਦੁਸਤਾਨ ਦੀ ਸਰਕਾਰ ਨੇ ਨੈਸ਼ਨਲ ਬੁੱਕ ਟਰੱਸਟ ਵੱਲੋਂ ਤੇ ਲਿਖਵਾਈ ਹੈ ਉਹ ਪ੍ਰੋਫੈਸਰ ਚਮਨ ਲਾਲ ਤੋਂ, ਜਿਹੜਾ ਕਮਿਊਨਿਸਟ ਵਿਦਵਾਨ ਹੈ ਪੰਜਾਬ। ਉਹ ਕਿਤਾਬ ਸਾਰੀਆਂ ਭਾਸ਼ਾਵਾਂ 'ਚ ਤਰਜਮਾ ਹੋਊਗਾ ਤੇ ਥਾਂ ਥਾਂ ਸਕੂਲਾਂ, ਲਾਇਬ੍ਰੇਰੀਆਂ, ਕਾਲਜਾਂ ਦੇ ਵਿੱਚ ਪਹੁੰਚੂ। ਉਸ ਕਿਤਾਬ ਦੇ ਵਿੱਚੋਂ ਇਹ ਲੈ ਗਾਇਬ ਕਰਤੀ, ਗੁਰੂ ਗੋਬਿੰਦ ਸਿੰਘ ਦਾ ਸਿੱਖ ਕਰਤਾਰ। ਉਸ ਤੋਂ ਪਹਿਲਾਂ ਪ੍ਰੋਫੈਸਰ ਮਲਵਿੰਦਰਜੀਤ ਸਿੰਘ ਨੇ ਕਿਤਾਬ ਛਾਪ ਚੁੱਕੇ ਹੈ, ਉਸ ਕਿਤਾਬ ਦੇ ਵਿੱਚ ਸ਼ਹੀਦ ਭਗਤ ਸਿੰਘ ਦਾ ਲੇਖ ਹੈ ਤੇ ਜਿਹਦੇ ਵਿੱਚ ਇਹ ਸਤਰ ਮੌਜੂਦ ਹੈ। ਪਰ ਜਦੋਂ ਪ੍ਰੋਫੈਸਰ ਚਮਨ ਲਾਲ ਨੇ ਕਿਤਾਬ ਲਿਖੀ ਤਾਂ ਉਹਦੇ ਵਿੱਚ ਉਹ ਸ਼ਬਦ ਗਾਇਬ। ਸ਼ਹੀਦ ਕਰਤਾਰ ਸਿੰਘ ਸਰਾਭਾ ਜਦੋਂ ਬਚ ਕੇ ਨਿਕਲ ਗਏ ਗਦਰ ਦੀ ਸਫਲਤਾ ਤੋਂ ਬਾਅਦ, ਕਰਤਾਰ ਸਿੰਘ ਸਰਾਭਾ, ਜਗਤ ਸਿੰਘ ਸੁਰ ਸਿੰਘ ਤੇ ਭਾਈ ਹਰਨਾਮ ਸਿੰਘ ਜੀ ਨੂੰ ਕੁੰਡੀ ਲਾ ਕੇ ਕਹਿੰਦੇ ਹਨ, ਉਹ ਤਿੰਨੇ ਜਾਣੇ ਦੇਸ਼ ਦੀ ਸਰਹੱਦ ਪਾਰ ਕਰਕੇ
अफगानिस्तान चले गए कि उत्थों जाके तुर्की के रूस नाल कोई संबंध कायम करके मुड़ के फिर हमला मारन। राह दे विच दरिया आउंदा सी, उत्थे राम करन बह गए। सरबजीत दी आदत सी कि हमेशा कप्तानां नूं गुणगुणाउंदा रहिंदा सी। उत्थे बैठे उन्हें एक कविता गाई जिहड़ी गदर दे विच पहलां छपी सी, जिहड़ी सी बनी सिर शेरां दे की जाणा पाई। जदों मैं कविता पढ़ी तो मैं लग्या कि इसका मैदान तो भज रहे हैं, यह शेरां दा काम नहीं। वो कविता पढ़ी, तिन्ना ने अखां मलाईआं, उन्हें पैरी वापस सरद पार करके फिर इतने आ गए, खड़े गए तो चलो फांसी हो गई। हुण वो कविता की है ते चमन लाल ने वो कविता किवें छापी है, कल्ले चमन लाल ने भी होर बड़े लेख ਉਹਦੇ ਚੋਂ ਕਿਹੜੇ ਸ਼ਬਦ ਕੱਢੇ ਤੇ ਕਿਹੜੇ ਰੱਖੇ। ਕਿਸੇ ਭੁਲੇਖੇ ਵਸ ਨਹੀਂ, ਬਿਲਕੁਲ ਬੇਈਮਾਨੀ ਦੀ ਲੈਵਲ ਕਵਿਤਾ ਸੀ। ਮਾਰ ਲਈਏ ਬੈਰੀ ਮਰ ਜਾਈਏ ਆਪ ਜਾਣ, ਕਹਿ ਤਾਂ ਗਰੀਬੀ ਮਿਟ ਜਾਵੇ ਤਾਪ ਤਾਂ, ਪਾ ਲਈਏ ਸ਼ਹੀਦੀ ਸਿੰਘ ਸ਼ੇਰ ਸੱਜ ਕੇ, ਬਣੀ ਸਿਰ ਸ਼ੇਰਾਂ ਦੇ ਕੀ ਜਾਣਾ ਭੱਜ। ਇਸ ਕਵਿਤਾ ਨੂੰ ਜਿਹੜੀ ਕਿ ਪਹਿਲਾਂ ਛਪ ਚੁੱਕੀ ਹੈ ਪੰਜਾਬੀ ਯੂਨੀਵਰਸਿਟੀ ਨੇ ਵੀ ਛਾਪੀ ਹੈ, ਕਿਸ ਸਿਨਾਲਿਸਟ ਨੇ ਵੀ ਛਾਪੀ ਹੈ, ਉਸ ਕਵਿਤਾ ਨੂੰ ਚਮਨ ਲਾਲ ਜੀ ਲਿਖ ਰਿਹਾ ਹੈ, ਜਿੱਥੇ ਆਇਆ ਪਾ ਲਈਏ ਸ਼ਹੀਦੀ ਸਿੰਘ ਸ਼ੇਰ ਸੱਜ ਕੇ, ਕਹਿੰਦਾ ਪਾ ਲਈਏ ਸ਼ਹੀਦੀ ਸੂਰੇ ਗੱਜ ਵੱਜ ਸਿੰਘ ਸ਼ੇਰ ਸੱਜ ਕੇ। ਇਸੇ ਤਰ੍ਹਾਂ ਇਹ ਜਿਹੜੀ ਕਵਿਤਾ ਹੈ ਇਹਦੇ 11 ਬੰਦ ਸੀ। 11 ਬੰਦਾਂ ਤੋਂ 4 ਬੰਦ ਜਿਹੜੇ ਉਹ ਸਾਰੇ ਸਿੱਖ ਇਤਿਹਾਸ ਦੀ ਗੱਲ ਕਰਦੇ, ਸੀਸ ਤਲੀ ਤੇ ਰੱਖ ਕੇ ਲੜਨ ਦੀ, ਉਹ ਸਾਰੇ ਮੈਟਾ ਪ੍ਰੋਡਿਊਸ ਕੀਤੇ ਗਏ ਜਿੱਥੋਂ ਉਹਨਾਂ ਨੂੰ ਪ੍ਰੇਰਨਾ ਮਿਲਦੀ। ਚਮਨ ਲਾਲ ਨੇ ਕਿਤਾਬ ਛਾਪੀ ਤੋਂ 4 ਬੰਦ ਕੱਢ ਦਿੱਤੇ, ਸਿਰਫ 7 ਬੰਦ ਛਾਪੇ। ਇਸ ਤੋਂ ਬਿਨਾਂ ਜਦੋਂ ਪਹਿਲੇ ਸ਼ਾਹ ਸਪੇਸ ਦੇ ਵਿੱਚ ਲਾਹੌਰ ਸ਼ਾਹ ਸਪੇਸ ਦੇ ਵਿੱਚ 24 ਗਦਰੀ ਬਾਬਿਆਂ ਨੂੰ ਫਾਂਸੀ ਦੀ ਸਜ਼ਾ ਹੋਈ, 24 ਜਾਣੇ, ਉਹਨਾਂ 24 ਨੇ ਰਲ ਕੇ ਕੌਮ ਨੂੰ ਸੰਦੇਸ਼ ਦੇਣ ਵਾਸਤੇ ਰਲ ਕੇ ਇੱਕ ਕਵਿਤਾ ਲਿਖੀ ਕਈ ਦਿਨ ਦਾ, ਕਿ ਉਸ ਕਵਿਤਾ ਰਾਹੀਂ ਕੌਮ ਨੂੰ ਸੰਦੇਸ਼ ਦੇਣਾ। ਚਲੋ ਮੌਕੇ ਤੇ ਆ ਕੇ ਜਦੋਂ ਕੋਹੜੀਆਂ ਚੋਂ ਕੱਢਣ ਲੱਗੇ ਉਹਨਾਂ ਨੂੰ ਤਾਂ 17 ਬੰਦਿਆਂ ਨੂੰ ਫਾਂਸੀ ਮਾਫ ਹੋ ਗਈ, ਉਮਰ ਕੈਦ ਦੀ ਸਜ਼ਾ ਹੋ ਗਈ, ਤੇ 7 ਜਾਣੇ ਜਿਨ੍ਹਾਂ ਚੋਂ ਕਰਤਾਰ ਸਿੰਘ ਸਰਾਭਾ ਨੂੰ ਸੀ ਉਹਨਾਂ ਨੂੰ ਫਾਂਸੀ ਦਿੱਤੀ ਗਈ, ਤੇ ਉਹ ਕਵਿਤਾ ਗਾਉਂਦੇ ਫਾਂਸੀ ਦੀਆਂ ਕੋਹੜੀਆਂ। ਹੁਣ ਉਹ 24 ਜਾਣਿਆਂ ਨੇ ਜਿਹੜੀ ਕਵਿਤਾ ਲਿਖੀ ਉਹਦੇ 13 ਬੰਦ ਹੈ। ਉਹ ਕਵਿਤਾ 1926 'ਚ ਭਾਈ ਸੰਤੋਖ ਸਿੰਘ ਨੇ ਆਪਣੇ ਪਰਚੇ ਕਿਰਤੀ ਦੇ ਵਿੱਚ ਛਾਪੀ। ਉਸ ਤੋਂ ਬਾਅਦ ਕੀ ਹੋਇਆ ਕਿ ਉਹ ਕਵਿਤਾ ਦੇ 13 ਬੰਦ ਦੀ ਥਾਂ ਸਿਰਫ 7 ਬੰਦ, ਕੋਈ ਵੀ ਕਿਤਾਬ ਚੁੱਕ ਲਓ ਗਦਰ ਪਾਰਟੀ ਬਾਰੇ ਜਿਹੜੇ 6 ਬੰਦ ਆ ਉਹਦੇ, ਉਹ ਕਿਤੋਂ ਨਹੀਂ ਮਿਲਣੇ, ਟੋਟਲੀ ਗਾਇਬ ਕਰਤੇ। ਤੇ ਕਿਹੜੀ ਕਿਹੜਾ ਹਿੱਸਾ ਪ੍ਰਚੰਡ ਕੀਤਾ ਗਿਆ ਜਿਹਦੇ ਵਿੱਚ ਉਹ ਵਤਨ ਦੀ ਗੱਲ ਕਰਦੇ ਆ, ਦੇਸ਼ ਦੀ ਗੱਲ ਕਰਦੇ ਆ, ਜਿੱਥੇ ਧਨ ਦੀ ਗੱਲ ਕਰਦੇ ਆ, ਉਹ ਗੱਲ ਉਹਨਾਂ ਨੇ ਕੱਢ ਕੇ ਬਾਹਰ ਰੱਖ। ਮੈਂ ਤੁਹਾਨੂੰ ਦੱਸਦਾ ਕਿ ਉਹ ਕਵਿਤਾ ਕੀ ਹੈ। ਮੇਰਾ ਖਿਆਲ ਹੈ ਕਿ ਇੱਕ ਇਸ ਕਵਿਤਾ ਤੋਂ ਪਤਾ ਲੱਗ ਜੂਗਾ ਕਿ ਗਦਰੀ ਬਾਬੇ ਕੌਣ, ਉਹ ਕਿੱਥੋਂ ਸ਼ਕਤੀ ਲੈ ਰਿਹਾ, ਕਿੱਥੋਂ ਪ੍ਰੇਰਨਾ ਲੈ ਰਿਹਾ। ਕਿਉਂਕਿ ਜਦੋਂ ਬੰਦਾ ਮੌਤ ਨੂੰ ਮੁਖਾਤਬ ਹੁੰਦਾ ਉਦੋਂ ਉਹ ਝੂਠ ਨਹੀਂ ਬੋਲ ਸਕਦਾ, ਉਹਦੀ ਆਤਮਾ ਬਹੁਤ ਨਿਰਮਲ ਹੋ ਜਾਂਦੀ ਹੈ, ਉਦੋਂ ਜੋ ਹੈ ਉਹੀ ਗੱਲ ਹੈ। ਸੋ ਇਹ ਕਵਿਤਾ ਜਿਹੜੀ ਹੈ ਜਿਹੜੀ ਸਾਡੇ ਪ੍ਰਚਲਿਤ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ ਹੋਈ, ਸਕੂਲਾਂ 'ਚ ਵੀ ਸੁਣੀ ਹੋਊ, ਵਤਨ ਵਾਸੀਓ ਰੱਖਣਾ ਜਾਤ ਸਾਨੂੰ ਕਿਤੇ ਦਿਲਾਂ ਤੋਂ ਨਹੀਂ ਭੁਲਾ ਜਾਣਾ, ਵਤਨ ਵਾਸੀਓ ਰੱਖਣਾ ਜਾਤ ਸਾਨੂੰ ਕਿਤੋਂ ਦਿਲਾਂ ਤੋਂ ਨਾ ਭੁਲਾ ਜਾਣਾ, ਕੁਝ ਮਰ ਗਏ ਹਾਂ ਕੁਝ ਜੇਲ੍ਹ ਚੱਲੇ ਪਿੱਛੋਂ ਤੁਸਾਂ ਨਾ ਮੁੱਖ ਪਰਤਾ ਜਾਣਾ, ਖਾਤਰ ਆਜ਼ਾਦੀ ਦੀ ਚੜ੍ਹੇ ਹਾਂ ਫਾਂਸੀਆਂ ਤੇ, ਦੇਖ ਅਸਾਂ ਨੂੰ ਨਾ ਘਬਰਾ ਜਾਣਾ, ਬੁਰੀ ਮੌਤ ਨਾ ਮਰਿਓ ਬਿਮਾਰ ਹੋ ਕੇ, ਬਣ ਕੇ ਮਰਦ ਮੈਦਾਨ ਪਾ ਜਾਣਾ।
मैं सारी कविता नहीं पढ़ता क्योंकि बहुत थावां ते छप चुकी है, पर एक कविता इतनी नहीं सी। इस तो पहला चार बंद है, वो चारे जे अठ छे बंद है, वो बंद सुनो फिर तुम समझ आओ कि वह कविता क्यों कह रही है। वो कविता जिदे दिल पूरा सिख फलसफा है, सिख नजरिया मौत प्रति जीवन प्रति। वो कविता जी मैं 24 बंद ने रल के लिखी, वो ये है सदा जीवना नहीं जहान अंदर, खिली रहेगी सदा गुलजार नाही, सदा कूल दी रहेगा जात शाही, सदा जावरा हथ तलवार ना। इतना ऑप्टिमिज्म किन्नी दृढ़ता है दिल, रंग बदल दी रहेगी सदा कुदरत, बंदा वक्त किसे दा यार नाही, खुशी ढंग की जित अखीर बंदे, बेड़ी पाप की लगनी पाप।